अस्सलाम वालेकुम। जदीद शायरी का तीसरा टॉपिक मुनीर नियाजी, किताब अगवाई, पेज नंबर 194। मुनीर नियाजी साहब का कुल कलाम तुहाडे सिलेबस विच शामिल है। 2015 तो पहले सिर्फ एक किताब सफर दी रात शामिल सी, लेकिन सिलेबस चेंज होया तो उन्होंने कुल कलाम शामिल कर दिता। इसकी तफसील मैं तुहानू बाद च अगे दसना। तारफ वेखो जी, पहलियां तीन चार लाइना। क्यावें पाकिस्तान तो बाद जदीद पंजाबी शायरी विच मुनीर नियाजी का नाम सब तो अहम, मुनफरद और अपनी नोईयत का है। यानी असलूब के हवाले नाल, स्टाइल के हवाले नाल, अंदाजे बयान के हवाले नाल, मौजूआत के हवाले नाल, ट्रेंड्स रुझानात के हवाले नाल मुनीर नियाजी साहब अपने हम असर शायरों तो बिल्कुल अलग ने। उन्हें जिहड़ा असलूब, जिहड़ा स्टाइल दिता, उन्हें जिहड़ा सिंबोलिक सिस्टम दिता, वह बिल्कुल अलग है। इन्होंने अपनी शायरी विच, इन्हां दी शायरी की खास गल अलामत है, अलामती शायर ने, अलामत निगारी इन्हां दी शायरी की खूबी है। लेकिन जिहड़ा अलामती निज़ाम इन्होंने दिता, वह अलामत इन्होंने पहली बारी खुद इस्तेमाल कीतियां। इस तो पहले वह अलामत यूज नहीं सी हुई। हाँ, तुसी कह सकते हो अगर कोई इक्का दुक्का अलामत पहले यूज है सी, तो एक सिस्टम के तहत नहीं सी। इन्होंने वो पूरा सिंबोलिक सिस्टम एक दिता और मुराद उहदे तो साडा मुआशरा या सोसाइटी है। इस तरह इन्होंने ना सिर्फ जदीद तरीन शायरी की बुनियाद रखी और जदीद पंजाबी नज़म विच जदीद तरीन रुझानात के शायर कहलाए। मुनीर नियाजी साहब ने जड़ा रुझान, जड़ा ट्रेंड सानू अलामत निगारी वाला दिता और जिस तरह का, जिस टाइप का, जिस किस्म का अलामती निज़ाम इन्हें पेश किया, वो खुद बानी ने और अगो इन्हों का मुकलद भी कोई नहीं है। यानी अपने अंदाज के वाहिद शायर ने, ना इन्होंने किसी को फॉलो किया और ना अगो इन्हों किसी होर ने फॉलो किया। यानी अपनी नौइयत की इनफरादी शायरी है मुनीर नियाजी साहब की। उर्दू और पंजाबी दो जमाना के शायर ने। मुख्तसर जिहा तारफ, इन्हों का असल नाँ मुनीर अहमद सी, लेकिन अदबी दुनिया में मुनीर नियाजी के नाँ नाल मशहूर होए। 1928 खानपुर जिला होशियारपुर डिस्ट्रिक्ट होशियारपुर इंडियन पंजाब में पैदा होए। वालद का नाँ फतेह खान नियाजी, मैट्रिक तक तालीम होशियारपुर तो हासिल की, एफ ए जलंधर खालसा कॉलेज तो किया, बी ए श्रीनगर जाके बी ए का इम्तिहान पास किया और नाल ही शेर व शायरी शुरू कर दी। मेरा जाती ख्याल है कि जड़िया इन्होंने खौफनाक डरावनियां अलामत अपनी शायरी में इस्तेमाल कीतियां ने, वो इन्होंने अपने श्रीनगर स्टे के दौरान जो कुछ वेख्या, जो मुशाहदात किए, उतों अखज़ कीतियां ने। बेशक शायरी तो इन्हों की पार्टीशन तो बाद दी है, लेकिन शायरी में जो कुछ बयान किया गया है वो सिंबोलिक सिस्टम इन्होंने अपने उस ही, एक तो एज इस किस्म की होंगी है, मतलब बंदा ज़्यादा एक्टिव, ज़्यादा मुतहर्रिक होंदा है। दूसरा तालिब इलमी का जमाना सी और घर तो दूर कलम कला बंदा जिस वेले होए तो ऑब्जरवेशन का, फिरन टुरन का मौका ज़्यादा हाथ आ जाता है। क्या मैं पाकिस्तान तो बाद माइग्रेट करके साहिवाल आ गए। पहले इन्हें अपना सात रंग रिसाला जारी किया, फिर किताबा छापण का काम किया, लेकिन रिसाले विच भी और किताबा विच भी नडर और बेबाक अंदाज, यानी सीधा खुलम खुला हर गलबात कर देनी, तो वह छेती ही पाबंदियां लग गई। सो वो अशाती इदारा भी बंद हो गया, रिसाला भी बंद हो गया, तो इन्हें फिर शायरी नू ही अपना ओढ़ना बिछोना बना लिया। साहिवाल तो लाहौर आ गए, सारी जिंदगी इन्हें लाहौर में ही गुजारी, 2007 वफात पाई। मुनीर नियाजी की शायरी याद रखो, इन्हों के उर्दू भी कोई 11-12 मजमूए ने जिहड़े कुलियात मुनीर नियाजी की शक्ल में कट्ठे छाप दिते गए। इस तरह पंजाबी कलाम कुल कलाम के नाँ नाल छापिया गया, जिदे विच कुल पंजाबी कलाम कट्ठा करके शाया किया गया। कुल कलाम किताब के 206 सफ़े ने, 1992 छपी सी। किताब का टाइटल रंगीन है, बैक टाइटल उत्ते मुनीर नियाजी का दस्तखत ने, ते नाल इन्हां दा बड़ा मारूफ ए वाला चमेसरा शामिल है। इन्हां दी नज़्म असल विच 12 मिसरियां दी होणी दे हीले, उहदे आखिरी 4 मिसरे ने।
ਇਹਨਾਂ ਦੀ ਮਸ਼ਹੂਰ ਮਸ਼ਹੂਰ ਜ਼ਮਾਨਾ ਨਜ਼ਮੇ ਤੁਸੀਂ ਸੁਣੀ ਵੀ ਹੋਏਗੀ, ਮੈਂ ਇੱਥੇ ਪੜ੍ਹ ਦਿੰਦਾ ਵਾਂ। ਲੇਕਿਨ ਇੱਥੇ ਸਿਰਫ ਉਹ ਹੀ ਚਾਰ ਮਿਸਰੇ ਦਿੱਤੇ ਨੇ ਜੋ ਇਹਨਾਂ ਕਿਤਾਬ ਦੇ ਬੈਕ ਟਾਈਟਲ ਉੱਤੇ ਦਿੱਤੇ ਹੋਏ ਸੀ। ਹੁਣੀ ਦੇ ਹੀਲੇ ਨਜ਼ਮ ਸੁਣੋ ਜ਼ਰਾ, ਕਿਸ ਦਾ ਦੋਸ਼ ਸੀ ਕਿਸ ਦਾ ਨਹੀਂ ਸੀ, ਇਹ ਗੱਲਾਂ ਹੁਣ ਕਰਨ ਦੀਆਂ ਨਹੀਂ। ਵੇਲੇ ਲੰਘ ਗਏ ਤੌਬਾ ਵਾਲੇ, ਰਾਤਾਂ ਹੋ ਕੇ ਭਰਨ ਦੀਆਂ ਨਹੀਂ, ਜੋ ਹੋਇਆ ਇਹ ਹੋਣਾ ਹੀ ਸੀ ਤੇ ਹੋਣੀ ਰੋਕਿਆ ਰੁਕਦੀ ਨਹੀਂ। ਇੱਕ ਵਾਰੀ ਜਦੋਂ ਸ਼ੁਰੂ ਹੋ ਜਾਵੇ ਗੱਲ ਫਿਰ ਐਵੇਂ ਮੁੱਕਦੀ ਨਹੀਂ। ਕੁਝ ਉਂਝ ਵੀ ਰਾਵਾਂ ਔਖੀਆਂ ਸਨ, ਕੁਝ ਗੱਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਿਮ ਸਨ, ਕੁਝ ਮੈਨੂੰ ਮਰਨ ਦਾ ਸ਼ੌਕ ਵੀ ਸੀ। ਇਹ ਨਜ਼ਮੇ ਜੀ ਮੁਕੰਮਲ। ਔਰ ਇਹਨਾਂ ਦਾ ਜਿਹੜਾ ਕਲਾਮ ਹੈ, ਟੇਬਲ ਬਣਾਉਣ ਦੀ ਜ਼ਰੂਰਤ ਨਹੀਂ, ਤੁਸੀਂ ਵੈਸੇ ਲਿਖ ਦੇਣਾ ਕਿ ਕੁੱਲ ਕਲਾਮ ਵਿੱਚ ਮੁਨੀਰ ਨਿਆਜ਼ੀ ਦੀਆਂ ਤਿੰਨ ਕਿਤਾਬਾਂ, ਸਫ਼ਰ ਦੀ ਰਾਤ, ਚਾਰ ਚੁੱਪ ਚੀਜ਼ਾਂ, ਰਸਤਾ ਦੱਸਣ ਵਾਲੇ ਤਾਰੇ ਤੇ ਕੁਝ ਤਾਜ਼ਾ ਕਲਾਮ ਸ਼ਾਮਿਲ ਹੈ। ਮੁਨੀਰ ਨਿਆਜ਼ੀ ਉੱਤੇ ਜੈਸਾ ਵੀ ਕੁਐਸਚਨ ਆਏ, ਵੈਸੇ ਤੇ ਆਮ ਤੌਰ ਤੇ ਇਹੋ ਹੀ ਪੁੱਛਦਾ ਹੁੰਦਾ ਹੈ, ਮੁਨੀਰ ਨਿਆਜ਼ੀ ਦਾ ਅਲਾਮਤੀ ਨਿਜ਼ਾਮ ਬਾਰੇ ਤੁਸੀਂ ਕੀ ਜਾਣਦੇ ਹੋ, ਜਾਂ ਮੁਨੀਰ ਨਿਆਜ਼ੀ ਦੇ ਦੀਆਂ ਨਜ਼ਮਾਂ ਦਾ ਅਲਾਮਤੀ ਵੇਰਵਾ ਪੇਸ਼ ਕਰੋ, ਜਾਂ ਫਿਰ ਇੱਕ ਬੜਾ ਮਾਰੂਫ ਇਹਦੀ ਸਟੇਟਮੈਂਟ ਹੈ, ਮੁਨੀਰ ਨਿਆਜ਼ੀ ਡਰ ਤੇ ਖੌਫ ਦਾ ਸ਼ਾਇਰ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ। ਜਾਂ ਫਿਰ ਇੱਕ ਸਟੇਟਮੈਂਟ ਦਿੰਦਾ ਹੈ, ਮੁਨੀਰ ਨਿਆਜ਼ੀ ਨਰਕਸੀਅਤ ਪਸੰਦ ਸ਼ਾਇਰ ਹੈ, ਸਾਬਿਤ ਕਰੋ। ਜਾਂ ਫਿਰ ਸਟੇਟਮੈਂਟ ਦਿੰਦਾ ਹੈ, ਮੁਨੀਰ ਨਿਆਜ਼ੀ ਇਮਾਇਤ ਦਾ ਸ਼ਾਇਰ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ। ਯਾਦ ਰੱਖੋ, ਜਿਸ ਤਰ੍ਹਾਂ ਦਾ ਵੀ ਕੁਐਸਚਨ ਹੋਏ, ਇਹ ਪੂਰਾ ਕੁਐਸਚਨ 7-8-10 ਪੁਆਇੰਟਸ ਤੁਸੀਂ ਵਿੱਚ ਲਿਖਣੇ ਨੇ। ਲੇਕਿਨ ਜਿਹੜੀ ਚੀਜ਼ ਉਹਨੇ ਪੁੱਛੀ ਹੋਏਗੀ, ਮਤਲਬ ਇਮਾਇਤ ਉਹਨੇ ਪੁੱਛੀ ਹੈ, ਮੈਂ ਵਿੱਚ ਦਿੱਤਾ ਹੈ। ਨਰਗਸੀਅਤ ਉਹਨੇ ਪੁੱਛੀ ਹੈ, ਮੈਂ ਵਿੱਚ ਦਿੱਤਾ ਹੈ। ਸਿੰਬਲਿਜ਼ਮ ਉਹਨੇ ਪੁੱਛਿਆ ਹੈ, ਮੈਂ ਵਿੱਚ ਦਿੱਤਾ ਹੈ। ਡਰ ਤੇ ਖੌਫ ਉਹਨੇ ਪੁੱਛਿਆ ਹੈ, ਮੈਂ ਵਿੱਚ ਦਿੱਤਾ ਹੈ। ਸਾਰਾ ਕੁਝ ਵਿੱਚ ਦਿੱਤਾ ਹੋਇਆ ਹੈ। ਉਸ ਚੀਜ਼ ਨੂੰ ਤੁਸੀਂ ਚੁੱਕ ਕੇ ਪਹਿਲੇ ਲੈ ਆਓਗੇ। ਲਿਖਣੀ ਜ਼ਰੂਰ ਹੈ ਹਰ ਚੀਜ਼, ਪੂਰਾ ਕੁਐਸਚਨ 8-10 ਪੁਆਇੰਟ ਜੋ ਸਾਡਾ ਫਾਰਮੈਟ ਹੈ ਉਹਦੇ ਮੁਤਾਬਿਕ ਹੀ ਹੱਲ ਕਰਨਾ ਹੈ। ਲੇਕਿਨ ਉਸ ਚੀਜ਼ ਨੂੰ ਜ਼ਰਾ ਪਹਿਲੇ ਡਿਸਕਸ ਕਰਕੇ ਫਿਰ ਉਹਦੇ ਮੁਤਾਬਿਕ ਆਪਣੀ ਕੁਐਸਚਨ ਸਟੇਟਮੈਂਟ ਦੇ ਮੁਤਾਬਿਕ ਬਾਕੀ ਪੁਆਇੰਟਸ ਨੂੰ ਉਹਦੇ ਨਾਲ ਰਿਲੇਟ ਕਰਕੇ ਬਿਆਨ ਕਰਨਾ। ਸਭ ਤੋਂ ਪਹਿਲੇ ਡਿਸਕਸ ਹੋਏਗਾ ਮੁਨੀਰ ਨਿਆਜ਼ੀ ਦਾ ਅਲਾਮਤੀ ਨਿਜ਼ਾਮ। ਇਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਸ਼ਾਹ ਹੁਸੈਨ ਦੇ ਸਟਾਰਟ ਵਿੱਚ ਵੀ ਸਿੰਬੋਲਿਕ ਸਿਸਟਮਸ ਦੇ ਸਿੰਬਲਸ ਬਾਰੇ ਦੱਸਿਆ ਸੀ ਨਾ, ਇੱਥੇ ਵੀ ਤੁਸੀਂ ਲਿਖ ਸਕਦੇ ਹੋ ਕਿ ਮੁਨੀਰ ਨਿਆਜ਼ੀ ਦੀ ਜਦੀਦ ਨਜ਼ਮ ਜਿਹੜੀ ਇਹਨੇ ਲਿਖੀ ਹੈ ਉਹਦੇ ਵਿੱਚ ਇਹਨੇ ਅਲਾਮਤੀ ਨਿਜ਼ਾਮ ਦਾ ਸਹਾਰਾ ਜਾਂ ਅਲਾਮਤਾਂ ਦਾ ਸਹਾਰਾ ਲਿਆ ਹੈ। ਅਲਾਮਤ ਕੀ ਹੁੰਦੀ ਹੈ? ਸ਼ਾਇਰੀ ਵਿੱਚ ਤਸ਼ਬੀਹ ਇੱਕ ਚੀਜ਼ ਹੈ, ਯਾਨੀ ਇੱਕ ਚੀਜ਼ ਕੋ ਦੂਸਰੀ ਜੈਸਾ ਕਹਿਣਾ, ਮੇਰਾ ਪੁੱਤਰ ਚੰਨ ਵਰਗਾ ਇਹ ਤਸ਼ਬੀਹ ਹੈ। ਇਸਤਾਰਾ ਮੈਟਾਫਰ, ਮੇਰਾ ਚੰਨ, ਯਾਨੀ ਇੱਥੇ ਪੁੱਤਰ ਨਾਂ ਨਹੀਂ ਲਿਆ ਗਿਆ ਲੇਕਿਨ ਮੁਰਾਦ ਹੈ ਮੇਰਾ ਪੁੱਤਰ, ਮੇਰਾ ਚੰਨ, ਮੇਰਾ ਪੁੱਤਰ। ਇੱਥੇ ਚੰਨ ਮੁਸਤਾਰ ਲਿਆ ਹੈ ਪੁੱਤਰ ਵਾਸਤੇ, ਯਾਨੀ ਗੱਲ ਪੁੱਤਰ ਦੀ ਕਰਨੀ ਹੈ ਲੇਕਿਨ ਮੁਸਤਾਰ ਲੈ ਲਿਆ ਚੰਨ ਨੂੰ। ਤਮਸੀਲਾਂ ਇਗਜ਼ੈਂਪਲ ਮਿਸਾਲ, ਅਲਾਮਤ ਸਿੰਬਲ ਦੀ ਵਰਤੋਂ ਨਾਲ ਇੱਕ ਨਵਾਂ ਅਲਾਮਤੀ ਨਿਜ਼ਾਮ ਵਜ਼ਾ ਕੀਤਾ ਹੈ, ਵਜ਼ਾ ਇਜਾਦ ਕੀਤਾ ਹੈ, ਬਣਾਇਆ ਹੈ। ਮੁਨੀਰ ਨਿਆਜ਼ੀ ਦੀਆਂ ਸ਼ੇਰੀ ਅਲਾਮਤਾਂ ਉਹਦੀ ਸ਼ਾਇਰੀ ਨੂੰ ਸਮਝਣ ਵਾਸਤੇ, ਪੌੜੀ ਤਫਹੀਮ ਵਾਸਤੇ ਸੀੜੀ ਦਾ ਦਰਜਾ ਰੱਖਦੀਆਂ ਨੇ। ਮੁਨੀਰ ਨਿਆਜ਼ੀ ਨੇ ਤੁਹਾਨੂੰ ਅੱਗੇ ਦੱਸਿਆ ਵੀ ਸੀ, ਅਲਾਮਤ ਦੀ ਵਰਤੋਂ ਸ਼ਾਇਰ ਉਦੋਂ ਕਰਦਾ ਜਦੋਂ ਬਰਾਹ ਰਾਸਤ ਗੱਲ ਕਰਨ ਉੱਤੇ ਪਾਬੰਦੀ ਹੋਏ। ਲਿਹਾਜ਼ਾ ਮੁਨੀਰ ਨਿਆਜ਼ੀ ਸਾਹਿਬ ਨੇ ਵੀ ਆਪਣੀ ਗੱਲ ਬਰਾਹ ਰਾਸਤ ਕਰਨ ਦੀ ਬਜਾਏ ਅਲਾਮਤ ਦਾ ਸਹਾਰੇ ਵਿੱਚ ਕੀਤੀ। ਅਲਾਮਤ ਨਿਗਾਰੀ ਦਾ ਰਿਵਾਜ ਪੁਰਾਣਾ ਹੈ। 19ਵੀਂ ਸਦੀ ਤੋਂ ਇਹਦਾ ਆਗਾਜ਼ ਹੋਇਆ ਫਰਾਂਸ ਤੋਂ। ਫਰਾਂਸੀਸੀ ਸ਼ਾਇਰ ਵਰਲੀਅਨ ਬੋਦਲੀਅਰ, ਵਰਲੀਅਨ ਮਲਾਰਮੇ, ਔਰ ਫਿਰ ਉਹਨਾਂ ਤੋਂ ਯੂਰਪ ਸਿੰਬਲਿਜ਼ਮ ਆਇਆ, ਉੱਥੋਂ ਫਿਰ ਪੂਰੀ ਦੁਨੀਆ ਵਿੱਚ ਫੈਲ ਗਿਆ। ਮੁਨੀਰ ਨਿਆਜ਼ੀ ਸਾਹਿਬ ਦੇ ਬਣਾਏ ਹੋਏ ਅਲਾਮਤੀ ਨਿਜ਼ਾਮ ਦਾ ਮੁਹਰਿਕ ਉਹਨਾਂ ਦਾ ਜ਼ਮਾਨਾ, ਔਰ ਉਹਨਾਂ ਦੇ ਜ਼ਮਾਨੇ ਦੇ ਨਾਮੁਨਾਸਿਬ ਹਾਲਾਤ, ਜਾਂ ਇੰਝ ਕਹਿ ਲਵੋ ਪਾਰਟੀਸ਼ਨ ਦੇ ਦੌਰਾਨ ਜੋ ਕੁਝ ਉਹਨਾਂ ਓਬਜ਼ਰਵ ਕੀਤਾ, ਉਹ ਸਾਰਾ ਕੁਝ ਉਹਨਾਂ ਨੇ ਇੱਕ ਹੱਸਾਸ ਫਨਕਾਰ ਦੀ ਤਰ੍ਹਾਂ ਔਰ ਬੜੇ ਕੀਨ ਓਬਜ਼ਰਵਰ ਦੀ ਤਰ੍ਹਾਂ ਆਪਣੀ ਸ਼ਾਇਰੀ ਵਿੱਚ ਬਿਆਨ ਕੀਤਾ। ਮੁਨੀਰ ਨਿਆਜ਼ੀ ਸਾਹਿਬ ਨੇ ਨੌਜਵਾਨੀ ਵਿੱਚ ਹਿੰਦੁਸਤਾਨ ਦੀ ਤਕਸੀਮ ਤੇ ਮੁਸਲਮਾਨਾਂ ਉੱਤੇ ਅੰਗਰੇਜ਼ਾਂ ਹਿੰਦੂਆਂ ਦੇ ਸਿੱਖਾਂ ਵੱਲੋਂ ਹੋਣ ਵਾਲੇ ਮਜ਼ਾਲਿਮ, ਆਜ਼ਾਦੀ, ਆਜ਼ਾਦੀ ਮਗਰੋਂ ਹਿਜਰਤ, ਹਿਜਰਤ ਦੇ ਦੌਰਾਨ ਹੋਣ ਵਾਲੇ ਫਸਾਦਾਤ, ਸਭ ਕੁਝ ਬੜੀ ਅਨਬਾਇਸਡ ਹੋ ਕੇ ਬੜੀ ਇਮਾਨਦਾਰੀ ਦੇ ਨਾਲ ਅਲਾਮਤੀ ਰੰਗ ਵਿੱਚ ਬਿਆਨ ਕਰ ਦਿੱਤਾ ਹੈ। ਮੁਨੀਰ ਨਿਆਜ਼ੀ ਦੀਆਂ ਅਲਾਮਤਾਂ ਨੂੰ ਪੜ੍ਹ ਕੇ ਇੱਥੋਂ ਜ਼ਰੂਰ ਲਿਖਣਾ ਹੈ ਜੀ, ਇੱਥੋਂ ਪਿੱਛੇ ਤਾਂ ਸਿਰਫ ਅਸੀਂ ਅਲਾਮਤ ਬਾਰੇ ਦੱਸਿਆ ਹੈ, ਔਰ ਮੁਨੀਰ ਨਿਆਜ਼ੀ ਦੀ ਅਲਾਮਤ ਬਾਰੇ ਇੱਥੇ ਅਸੀਂ ਉਹਨਾਂ ਅਲਾਮਤਾਂ ਦਾ ਵੇਰਵਾ ਕਰ ਰਹੇ ਹਾਂ ਜਿਹੜੀ ਉਹਨਾਂ ਆਪਣੀ ਸ਼ਾਇਰੀ ਵਿੱਚ ਬਿਆਨ ਕੀਤੀਆਂ ਨੇ। ਮੁਨੀਰ ਨਿਆਜ਼ੀ ਦੀ ਸ਼ਾਇਰੀ ਪੜ੍ਹਦੇ ਹਾਂ ਕੁਝ ਖੌਫਨਾਕ ਮਨਾਜ਼ਰ, ਡਰਾਉਣੇ ਕਿਰਦਾਰ ਤੇ ਖੂਨੀ ਦਰਿੰਦਿਆਂ ਦਾ ਜ਼ਿਕਰ ਮਿਲਦਾ ਹੈ, ਜਿਹਨਾਂ ਤੋਂ
ਸਮਾਜੀ ਤੇ اخلاقی ਕਦਰਾਂ ਦਾ ਇਸਤਿਹਸਾਲ ਹੋ ਰਿਹਾ ਹੈ ਤੇ ਜਮਹੂਰੀ ਢਾਂਚਾ ਦਿਨ ਬ ਦਿਨ ਖੋਖਲਾ ਹੋ ਕੇ ਡਿੱਗਣ ਵਾਲਾ ਹੋ ਗਿਆ ਹੈ। اخلاقی ਤੇ ਸਮਾਜੀ ਕਦਰਾਂ ਦੇ ਜ਼ਵਾਲ ਨਾਲ ਮੁਆਸ਼ਰੇ ਵਿੱਚ ਝੂਠ, ਫਰੇਬ, ਖੁਦਗਰਜ਼ੀ, ਨਫਸਾ ਨਫਸੀ, ਅਕਲਾਪਾ, ਖੋ ਖਿੱਚ, ਆਪਾਧਾਪੀ ਵਰਗੀਆਂ ਬਿਮਾਰੀਆਂ ਆਮ ਨੇ। ਮੁਨੀਰ ਨਿਆਜ਼ੀ ਦੇ ਸਮੇਂ ਇਹ ਸਭ ਕੁਝ ਹੋ ਰਿਹਾ ਸੀ। ਉਹਨਾਂ ਨੇ ਇਹਨਾਂ ਸਭ ਕੁਝਾਂ ਨੂੰ, ਯਾਨੀ ਇਹ ਉਤਲੇ ਜਿਹੜੇ ਕੋਝ, ਜਿਹੜੀਆਂ ਬੁਰਾਈਆਂ, ਜਿਹੜੇ ਮਸਾਇਲ ਲਿਖੇ ਨੇ, ਮੁਨੀਰ ਨਿਆਜ਼ੀ ਨੇ ਉਹਨਾਂ ਨੂੰ ਬਿਆਨ ਕਰਨ ਵਾਸਤੇ ਇਹਨਾਂ ਸਿੰਬਲਸ, ਮਸਲਨ ਸ਼ੇਰ, ਬਗੀਲੇ, ਬਗੀਲੇ ਕਹਿੰਦੇ ਨੇ ਬਾਘ ਹਿੰਦੀ ਵਿੱਚ ਸ਼ੇਰ ਨੂੰ ਕਹਿੰਦੇ ਨੇ, ਸ਼ੇਰ ਨੂੰ, ਲਾਇਨ ਨੂੰ ਬਾਘ ਹਿੰਦੀ ਵਿੱਚ ਕਹਿੰਦੇ ਨੇ, ਤੇ ਸ਼ੇਰ ਦੇ ਬੱਚਿਆਂ ਨੂੰ ਬਗੀਲੇ ਕਿਹਾ ਜਾਂਦਾ ਹੈ। ਸ਼ੂਕਰਾਂ ਮਾਰਦੇ ਸੱਪ, ਯਾਨੀ ਆਵਾਜ਼ਾਂ ਕੱਢਦੇ ਮੂੰਹ ਵਿੱਚੋਂ ਸ਼ੂਕਰ ਦੇ ਸੱਪ, ਕੂਕਾਂ ਮਾਰਦੇ ਪਹਿਰੇਦਾਰ, ਯਾਨੀ ਇਹ ਵਿਸਲ ਵਜਾਉਂਦੇ, ਸੀਟੀ ਵਜਾਉਂਦੇ ਪਹਿਰੇਦਾਰ, ਚੌਕੀਦਾਰ, ਜਿੰਨ, ਭੂਤ, ਛਲੇਡੇ, ਛਲੇਡਾ ਆਮ ਤੌਰ 'ਤੇ ਜਿੰਨ ਦੇ ਬੱਚਿਆਂ ਨੂੰ ਕਿਹਾ ਜਾਂਦਾ ਹੈ, ਸ਼ਰਾਰਤੀ ਬੱਚਿਆਂ ਨੂੰ ਵੀ ਛਲੇਡੇ ਕਹਿ ਲਿਆ ਜਾਂਦਾ, ਡੈਣਾ, ਚੁੜੇਲਾਂ ਅਤੇ ਪਿੱਛਲ ਪੈਰੀਆਂ, ਪਿੱਛਲ ਪੈਰੀਆਂ ਉਲਟੇ ਪੈਰਾਂ ਵਾਲੀਆਂ, ਜਿਨ੍ਹਾਂ ਦੇ ਪੈਰ ਪਿੱਛੇ ਨੂੰ ਹੁੰਦੇ ਨੇ, ਆਖ ਕੇ ਆਪਣੀ ਸ਼ਾਇਰੀ ਵਿੱਚ ਇਹਨਾਂ ਨਾਲ ਟੱਕਰ ਲੈਣ ਦੀ ਹੱਲਾਸ਼ੇਰੀ ਕੀਤੀ ਦਿੱਤੀ ਹੈ। ਯਾਨੀ ਜਿੱਥੇ ਵੀ ਉਹਨਾਂ ਨੇ ਇਸ ਤਰ੍ਹਾਂ ਦੇ ਸਿੰਬਲ ਯੂਜ਼ ਕੀਤੇ ਨੇ, ਉਹਦਾ ਮਕਸਦ ਡਰਾਉਣਾ ਨਹੀਂ ਹੈ, ਬਲਕਿ ਉਹਨਾਂ ਨਾਲ ਮੁਕਾਬਲਾ ਕਰਨ ਦਾ ਦਰਸ ਦਿੱਤਾ ਹੈ। ਮੁਨੀਰ ਨਿਆਜ਼ੀ ਦੀਆਂ ਨਜ਼ਮਾਂ ਵਿੱਚ ਕੁਝ ਸ਼ਕਲਾਂ, ਖੌਫਨਾਕ ਮੂਰਤਾਂ, ਡਰਾਉਣੇ ਮਨਾਜ਼ਰ ਵੀ ਨਜ਼ਰ ਆਉਂਦੇ ਨੇ, ਸਿਚੁਏਸ਼ਨਸ ਇੱਥੇ ਬਿਆਨ ਕੀਤੀਆਂ ਨੇ। ਮਸਲਨ ਉਹ ਕੀ ਸਿਚੁਏਸ਼ਨਸ ਨੇ, ਲਾਲ ਖੁਆਰ ਦੀਆਂ ਛਿੱਟਾਂ, ਯਾਨੀ ਕਿਸੇ ਦੇ ਘਰ ਵਿੱਚ ਅਗਰ ਖੂਨ ਦੇ ਛਿੰਟੇ ਪੈਣ ਤੇ ਬੰਦਾ ਕੀ ਕਹਿੰਦਾ ਫੌਰਨ ਕਿ ਜੀ ਮੇਰੇ ਦੇ ਉੱਤੇ ਕਾਲਾ ਜਾਦੂ ਹੋ ਗਿਆ, ਵਗੈਰਾ ਵਗੈਰਾ। ਡੈਣਾ ਦੀਆਂ ਚੀਕਾਂ, ਕਾਲੀਆਂ ਰਾਤਾਂ, ਛਾਂ ਛਾਂ ਕਰਦੇ ਰੁੱਖ, ਅੰਨਿਆਂ ਕਰਦੀਆਂ ਬਾਵਾਂ, ਅੰਧਾ ਕਰ ਦੇਣੇ ਵਾਲੀ ਹਵਾਏ, ਉਜੜੀਆਂ ਹਵੇਲੀਆਂ, ਕਾਲੇ ਬਦਲਾਂ ਦੀ ਗਰਜ, ਕਾਲੇ ਕਠਨ ਪਹਾੜ, ਲਹੂ ਵਿੱਚ ਭਿੱਜੇ ਵਾਲ, ਸੁਨਸਾਨ ਸ਼ਹਿਰ, ਡਰਾਉਣੀਆਂ ਸ਼ਕਲਾਂ ਤੇ ਪੁਰਾਣੇ ਮਹਿਲ ਵਗੈਰਾ, ਇਹਨਾਂ ਸਾਰਿਆਂ ਤੋਂ ਕੀ ਮੁਰਾਦ ਹੈ? ਇਸਤਿਹਸਾਲ ਜ਼ਦਾ, ਨਾ ਕਾਬਲੇ ਇਸਲਾਹ, ਮੁਆਸ਼ਰੀ, ਮੁਆਸ਼ਰਤੀ ਢਾਂਚਾ ਜਾਂ ਮੁਆਸ਼ਰਾ ਜਾਂ ਸਮਾਜ। ਮੁਨੀਰ ਨਿਆਜ਼ੀ ਸਾਹਿਬ ਨੇ ਜਿਹੜੇ ਸਿੰਬਲਸ ਯੂਜ਼ ਕੀਤੇ ਨੇ ਜਾਂ ਜਿਹੜੇ ਇਸਤਿਹਸਾਲ ਜ਼ਦਾ ਮੁਆਸ਼ਰੇ ਵਾਸਤੇ ਜਿਹੜੀਆਂ ਸਿਚੁਏਸ਼ਨਸ ਜਾਂ ਹਾਲਤਾਂ ਜਾਂ ਜਗ੍ਹਾ ਇਸਤੇਮਾਲ ਕੀਤੀਆਂ ਨੇ, ਇਹ ਅਲਾਮਤਾਂ ਉਹਨਾਂ ਨੂੰ ਪੰਜਾਬੀ ਅਦਬ ਵਿੱਚ ਮੁਮਤਾਜ਼ ਔਰ ਮੁਨਫਰਦ ਕਰਦੀਆਂ ਨੇ। ਕਾਰੀ ਇਹਨਾਂ ਅਲਾਮਤਾਂ ਤੋਂ ਤਰਦੀ ਨਜ਼ਰੇ, ਸਰਸਰੀ ਮੁਤਾਲਿਆ, ਤਰਦੀ ਨਜ਼ਰੇ ਸਰਸਰੀ ਮੁਤਾਲਿਆ ਦੇ ਦੌਰਾਨ ਸ਼ਾਇਦ ਇਹ ਮਤਲਬ ਕੱਢਦਾ ਹੋਏ ਕਿ ਮੁਨੀਰ ਨਿਆਜ਼ੀ ਡਰ, ਖੌਫ ਤੇ ਵਹਿਮ ਵਿੱਚ ਮੁਬਤਲਾ ਏ, ਪਰ ਇਹ ਉੱਕਾ ਗਲਤ ਏ। ਮੁਨੀਰ ਨਿਆਜ਼ੀ ਨੇ ਇਹਨਾਂ ਡਰ ਦੀਆਂ ਅਲਾਮਤਾਂ ਤੋਂ ਕਾਰੀ ਨੂੰ, ਪੜ੍ਹਨ ਵਾਲੇ ਨੂੰ ਹੱਲਾਸ਼ੇਰੀ ਦਿੱਤੀ ਹੈ ਔਰ ਇਹਨਾਂ ਨਾਲ ਟੱਕਰ ਲੈਣ ਦੀ ਹੌਸਲਾ ਦਿੱਤਾ ਹੈ। ਹੌਸਲਾ, ਹਿੰਮਤ, ਜਿਹਦੇ ਮੁਸਲਸਲ ਔਕੜਾਂ, ਮੁਸੀਬਤਾਂ ਨਾਲ ਟੱਕਰ ਲੈਣ ਤੇ ਮੁਕਾਬਲਾ ਕਰਨ ਦੀ ਹੱਲਾਸ਼ੇਰੀ ਉਹ ਇਸ ਨਜ਼ਮ ਮੇਰੀ ਆਦਤ ਵਿੱਚ ਦਿੰਦੇ ਨੇ। ਇਹਨਾਂ ਦੀ ਸਾਰੀ ਸ਼ਾਇਰੀ ਵਿੱਚੋਂ ਮੈਨੂੰ ਜੀ ਸਭ ਤੋਂ ਖੂਬਸੂਰਤ ਨਜ਼ਮ ਇਹ ਲੱਗਦੀ ਹੈ, ਮੇਰੀ ਆਦਤ। ਯਾਨੀ CSS ਤੋਂ ਹਟ ਕੇ, ਵੈਸੇ ਵੀ ਟੌਪਿਕ ਤੋਂ ਹਟ ਕੇ, ਇਹ ਜਿਹੜੀ ਨਜ਼ਮ ਮੇਰੀ ਆਦਤ ਹੈ, ਇਹਦੇ ਵਿੱਚ ਇਹਨਾਂ ਦਾ ਜਿਹੜਾ ਮੈਸੇਜ ਹੈ, ਇਹ ਹਰ ਬੰਦੇ ਦੀ ਜ਼ਿੰਦਗੀ ਦਾ ਮਤਲਬ ਇੱਕ ਲਾਇਆਮਲ ਹੋਣਾ ਚਾਹੀਦਾ। ਯਾਨੀ ਹਰ ਬੰਦੇ ਵਾਸਤੇ ਇਹਨੂੰ ਇੱਕ ਨਕਸ਼ੇ ਦੇ ਤੌਰ 'ਤੇ ਹੋਣਾ ਚਾਹੀਦਾ, ਇੱਕ ਰੋਲ ਮਾਡਲ ਦੇ ਤੌਰ 'ਤੇ ਇਸ ਨਜ਼ਮ ਨੂੰ ਲੈਣਾ ਚਾਹੀਦਾ। ਯਾਨੀ ਇਹਦੇ ਮੁਤਾਬਿਕ ਤੁਸੀਂ ਆਪਣੀ ਜ਼ਿੰਦਗੀ, ਆਪਣੀ ਡੈਸਟੀਨੇਸ਼ਨ ਤੈਅ ਕਰਕੇ ਉਹਨੂੰ ਅਚੀਵ ਕਰਨ ਵਾਸਤੇ ਕੋਸ਼ਿਸ਼ ਔਰ ਹਿੰਮਤ ਕਰੋ। ਥਾਂ ਲੈ ਕੇ ਹੀ ਵਾਪਸ ਮੁੜਿਆ ਜਿੱਧਰ ਦਾ ਰੁੱਖ ਕੀਤਾ ਮੈਂ, ਜ਼ਹਿਰ ਸੀ ਜਾਂ ਉਹ ਅੰਮ੍ਰਿਤ ਸੀ ਸਭ ਅੰਤ 'ਤੇ ਜਾ ਕੇ ਪੀਤਾ ਮੈਂ, ਮੈਨੂੰ ਜਿਹੜੀ ਧੁੰਨ ਲੱਗ ਜਾਂਦੀ ਫੇਰ ਨਾ ਉਸ ਤੋਂ ਹਟਦਾ ਮੈਂ, ਰਾਤਾਂ ਵਿੱਚ ਵੀ ਸਫ਼ਰ ਹੈ ਮੈਨੂੰ ਦਿਨ ਵੀ ਟੁਰਦਿਆਂ ਕੱਟਦਾ ਮੈਂ, ਕਦੇ ਨਾ ਰੁਕ ਕੇ ਕੰਡੇ ਕੰਡੇ ਜ਼ਖਮ ਕਦੇ ਨਾ ਸੀਤਾ ਮੈਂ, ਕਦੇ ਨਾ ਪਿੱਛੇ ਮੁੜ ਕੇ ਤੱਕਿਆ ਕੂਚ ਜਦੋਂ ਵੀ ਕੀਤਾ ਮੈਂ। ਅੱਛਾ ਜੀ, ਐਂਡ ਵਿੱਚ ਇਹ ਚਾਰ ਚੁੱਪ ਚੀਜ਼ਾਂ, ਕੁੱਲ ਕਲਾਮ, ਸਫਾਈ ਕਾਸੀ, ਇਹ ਦਿੱਤਾ ਹੋਇਆ ਹੈ, ਇਹ ਲਿਖਣ ਦੀ ਜ਼ਰੂਰਤ ਨਹੀਂ ਹੈ। ਅਸਲ ਵਿੱਚ ਇਹ PMS ਵਿੱਚ ਵੀ ਮੁਨੀਰ ਨਿਆਜ਼ੀ ਵਾਲਾ ਟੌਪਿਕ ਸ਼ਾਮਿਲ ਹੈ ਔਰ PMS ਵਿੱਚ ਸਿਰਫ ਚਾਰ ਚੁੱਪ ਚੀਜ਼ਾਂ ਵਾਲੀ ਮਜਮੂਆ ਸ਼ਾਮਿਲ ਹੈ। ਸੋ ਅਗਰ ਕੋਈ PMS ਦਾ ਪ੍ਰੀਪੇਅਰ ਕਰਨਾ ਚਾਹੇ ਇਹਦੇ ਵਿੱਚੋਂ, ਤਾਂ ਉਹ ਸਿਰਫ ਚਾਰ ਚੁੱਪ ਚੀਜ਼ਾਂ ਦੀਆਂ ਮਿਸਾਲਾਂ ਦਏਗਾ, ਬਾਕੀ ਜਿਹੜੀ ਸਫ਼ਰ ਦੀ ਰਾਤ ਔਰ ਰਸਤਾ ਦੱਸਣ ਵਾਲੇ ਤਾਰੇ ਦੀਆਂ ਮਿਸਾਲਾਂ ਨਹੀਂ ਦੇਗਾ। ਔਰ CSS ਵਾਸਤੇ ਜਿਹਨੇ ਇਹ ਟੌਪਿਕ ਤਿਆਰ ਕਰਨਾ ਹੈ, ਉਹਨੂੰ ਜਿਹੜੀ ਵੀ ਨਜ਼ਮ ਅੱਛੀ ਲੱਗੇ, ਇਹ ਵਾਲੀ ਅੱਛੀ ਲੱਗੇ, ਇਹ ਵਾਲੀ ਅੱਛੀ ਲੱਗੇ, ਉਹ ਕੋਟ ਕਰ ਸਕਦਾ ਹੈ। ਦੋ ਜਾਂ ਤਿੰਨ ਨਜ਼ਮਾਂ ਹਰ ਟੌਪਿਕ ਵਿੱਚ ਵਰਾਇਟੀ ਦੇ ਤੌਰ 'ਤੇ ਦਿੱਤੀਆਂ ਨੇ।
जी नजम वेखो जरा, था लैके ही वापस मुड़िया। था कहते ने अंत नू, हद नू, किसी चीज की इंतहा, हद। यानी अगर तुसी पानी दे विच डुबकी लाइए, चुब्बी मारीे, गोता लाया है, ते फिर तह तक हो के वापस आना। था यानी गहराई, अंत, हद, अखीर, अंजाम। था लैके ही वापस मुड़िया जिधर का रुख किया मैं। कहता मैं जिस पासे का रुख कर लिया, फिर ओदी हद तक हो के, अंजाम तक हो के वापस आया। जहर सी या वो अमृत सी, सब अंत ते जाके पीता मैं। कहता जिधर मैं रुख किया है, यानी मैं जिड़ी अपनी डेस्टिनेशन तय की है, वो मुश्किल है या आसान है? जहर और अमृत, जहर और अमृत तो मुराद है मुश्किल या आसान, टफ जॉब या आसान काम। तुसी यही कर दो ना, कोई एक मंजिल डेस्टिनेशन तय कर दो, मसलन कराची जाना है, या तुसी सीएसएस में अपनी डेस्टिनेशन तय कर दवो, ते फिर ओदे तो की मुराद है कि मैं वो अपनी मंजिल अचीव कीते बगैर ही, बगैर वापस हरगिज नहीं आया, मैं उन्हों अचीव करके ही आया। जहर सी या वो अमृत सी, सब अंत ते जाके पीता मैं। कहता वो आसान काम सी, वो मुश्किल काम सी, और जिन्नी भी टफ जॉब सी, मैं फिर पीछे नहीं हटिया। यानी जो मैं एक बारी तय कर लिया, जिधर दा मैं रुख कर लिया, जिस मंजिल ते मैं टुरना शुरू कर देता, ओदे मैं अंत तक, यानी हद तक, ओदे मैं था, यानी गहराई तक, एंड तक, तोड़ तक गया। क्यों इस तरह वो क्यों करता है? हुण अपनी वो आदत हैबिट दसदा पिया है, मैनू जिहड़ी धुन लग जांदी, फिर ना उस तों हटदा मैं। यानी मैं जड़ा काम एक बारी सोच लवा, उहनू अपनी धुन बना लैंदा वा, उहनू मैं अपने आप उत्ते सवार कर लैंदा वा, फिर मैं कदी उहदे तों पिछे नहीं हटिया। बल्कि उहदे वास्ते की करना, रातां विच वी सफर है मैनू, दिन वी टुरदिआं कटदा मैं। यानी मैं दिन और रात एक कर लैंदा वा, राती वी मुसलसल सफर करदा वा, और दिने वी मुसलसल टुरदा रहिंदा वा। कदे ना रुक के कंडे कड्ढे, जख्म कदे ना सीता मैं। याद रखो, मंजिल तक पहुंचने वास्ते रस्ते में 100 मुश्किलात, मसाइल, बैरियर आएंगे। मियां मोहम्मद बख्श का टॉपिक जिस तरह से पढ़िया सी, लेकिन कहता मैनू कदी किसे बैरियर ने, कदी किसे कंडे ने, कदी किसे जख्म ने मेरे पैर नहीं रोके, किसे तकलीफ ने मैनू नहीं रोकिया, हासदीन दे हसद ने मैनू नहीं रोकिया, मैं बस मुसलसल चलता जाना वा। कदे ना पिछे मुड़ के तकिया, कूच जदों भी कीता मैं। कहता मैं जिस वेले टुर पिया, मैं जिस वेले मंजिल तय कर ली और मंजिल वल टुर पिया, तो फिर मैं कदी पिछे नहीं हटिया, बल्कि मंजिल ही मेरे वाल आई है। यानी जिस वेले तुसी टुरना शुरू करते होगे, तो डेफिनेटली सफर और माइल्स घटते जाएंगे और मंजिल खुद ब खुद तुहाडे वल आना शुरू हो जाएगी। इसे तरह जी दूसरी नज़्म है, यानी जे तो पता लगता पाया है कि मुनीर नियाज़ी कोई डर खौफ का शायर नहीं है, बल्कि वह तो डर खौफ तो कढ़ण वाला शायर है। वह तो लोगों को डर खौफ ज़्यादा माहौल तो रिकवर करता पाया है, बाहर कढ़ रहा वे, हल्लाशेरी दे रहा वे, उन्होंने उस तरह के माहौल में सरवाइव करने का दस रहा है कि किस तरह। सफर की रात किताब का भी ना है और नज्म का भी ना है, इनकलाबी और बगावती नज्में, जुल्मो सतम के मीह, बेयकीनी के हनेरिया, खौफ दियां परछाइयां, गुमराही के खोबिया के अखों परोखियां, परोखियां यानी अख तो ओलियां, अख तो छुपिया हुई रावां दी अलामत राही, इस्तेहसाल, जुल्म, जबर ते मजलूमियत दे खिलाफ टुरदे रहन, सगों मुसलसल टुरदे रहन दा दर्स देंदे होए कहंदे ने। वरदे मीह विच टुरिया जावां, वरदा मीह यानी बारिश हो रही सी, टुरिया जावां, मैं टुरदा जा रहा सी, रात सी बहुत ही काली, कहंदा बहुत काली स्या रात सी। अपने ही परछावे कोलों दिल नूं डरावण वाली, यानी इन्नी काली स्या रात सी कि कुछ भी नज़र नहीं सी आ रहा, तो फिर परछावा कित्थों आया? असल विच काली स्या रात सी, चन्न उत्ते, बदलां उत्ते, असमान उत्ते तारे भी गायब सी, चन्न भी उस रात नहीं सी है, बिजली जिसले लिशकदी सी तो एक लम्हे वास्ते अपना परछावा महसूस होंदा सी, तो इस तरह लगदा सी जिवें कोई मगर आ रहा होए। छां छां करदे रुख पिपल दे, अन्नियां करदियां बाहां। पिपल दे दरख्त दे पत्ते काफ़ी चौड़े चौड़े होंदे ने, और उन्हां दी आपस विच हवा दी वजह तो छां छां दी आवाज़ पैदा होंदी है। अन्नियां करदियां बाहां, अंधा कर देने वाली हवाएं, उस रात ते बहुते लोकी भुल गए घर दियां रावां। कहिंदा उस रात ज़्यादातर लोग ऐसे सी
ਜਿਨ੍ਹਾਂ ਨੂੰ ਕੋਈ ਸਿਮਤ ਕੋਈ ਡਾਇਰੈਕਸ਼ਨ ਨਜ਼ਰ ਨਹੀਂ ਸੀ ਆ ਰਹੀ। ਸਿਤਾਰਿਆਂ ਤੋਂ ਲੋਕੀ ਡਾਇਰੈਕਸ਼ਨ ਦਾ ਹਿਸਾਬ ਲਾਉਂਦੇ ਸੀ। ਡੀ ਟਰੈਕ ਹੋ ਗਏ, ਰਸਤੇ ਭੁੱਲ ਗਏ, ਲੇਕਿਨ ਉਹ ਬਹਾਦਰ ਲੋਕ ਸੀ ਜਿਹੜੇ ਉਸ ਰਾਤ ਵੀ ਉਸ ਤਰ੍ਹਾਂ ਦੇ ਹਾਲਾਤ ਵਿੱਚ ਵੀ ਜਿਨ੍ਹਾਂ ਨੇ ਆਪਣਾ ਸਫ਼ਰ ਰੋਕਿਆ ਨਹੀਂ ਸੀ ਬਲਕਿ ਟੁਰਦੇ ਰਹੇ। ਸੋ ਮੁਨੀਰ ਨਿਆਜ਼ੀ ਦੀ ਇਹ ਨਜ਼ਮ ਸਫ਼ਰ ਦੀ ਰਾਤ ਅਸਲ ਵਿੱਚ ਡਰ ਤੇ ਖੌਫ ਤੋਂ ਕੱਢਣ ਦੀ ਨਜ਼ਮ ਹੈ। ਬੰਦੇ ਨੂੰ ਡਰ ਤੇ ਖੌਫ ਦੀ ਕੈਫੀਅਤ ਵਿੱਚੋਂ ਹੱਲਾਸ਼ੇਰੀ ਦੇ ਕੇ ਕੱਢਣ ਵਾਲੀ ਨਜ਼ਮ ਹੈ, ਨਾ ਕਿ ਬੰਦੇ ਨੂੰ ਡਰ ਤੇ ਖੌਫ ਵਿੱਚ ਮੁਬਤਲਾ ਕਰਨ ਵਾਲੀ ਨਜ਼ਮ। ਇਮਾਇਤ ਦਾ ਸ਼ਾਇਰ, ਇਮਾਇਤ ਕੀ ਹੁੰਦਾ ਹੈ? ਇਹਦੇ 'ਤੇ ਕੁਐਸਚਨ ਆਉਂਦਾ ਹੈ, ਮੁਨੀਰ ਨਿਆਜ਼ੀ ਇਮਾਇਤ ਦਾ ਸ਼ਾਇਰ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਇਮਾਇਤ ਔਰ ਸਿੰਬਲਿਜ਼ਮ ਇੱਕ ਹੀ ਚੀਜ਼ ਹੈ, ਸਿਰਫ ਫਰਕ ਕੀ ਹੈ? ਸਿੰਬਲ ਦਾ ਮਤਲਬ ਵੀ ਅਲਾਮਤ ਹੁੰਦਾ ਹੈ ਔਰ ਇਮਾ ਦਾ ਮਤਲਬ ਵੀ ਅਲਾਮਤ ਜਾਂ ਇਸ਼ਾਰਾ ਹੁੰਦਾ ਹੈ। ਇਮਾ ਅਰਬੀ ਜ਼ਬਾਨ ਦਾ ਲਫ਼ਜ਼ ਹੈ ਜਿਹਦਾ ਮਤਲਬ ਹੁੰਦਾ ਹੈ ਇਸ਼ਾਰਾ। ਇਹਦੇ ਵਿੱਚ ਸ਼ਾਇਰ ਕੀ ਕਰਦਾ ਹੈ? ਇਸ਼ਾਰੇ ਦੇ ਦਿੰਦਾ ਹੈ ਔਰ ਪੜ੍ਹਨ ਵਾਲੇ ਉੱਤੇ ਤਫਹੀਮ ਛੱਡ ਦਿੰਦਾ ਹੈ। ਜਿਸ ਤਰ੍ਹਾਂ ਮਿਸਾਲ ਦੇ ਤੌਰ 'ਤੇ ਇੱਕ ਚੀਜ਼ ਨੂੰ ਦੂਸਰੀ ਜੈਸੀ ਕਹਿਣਾ, ਮੇਰਾ ਪੁੱਤਰ ਸ਼ੇਰ ਵਰਗਾ ਹੈ, ਤਸ਼ਬੀਹ ਹੈ। ਇਸੇ ਤਰ੍ਹਾਂ ਇਸਤਾਰਾ ਤੋਂ ਮੁਰਾਦ ਮੇਰਾ ਸ਼ੇਰ ਆ ਗਿਆ, ਯਾਨੀ ਮੇਰਾ ਪੁੱਤਰ ਆ ਗਿਆ। ਇਮਾਇਤ ਵਿੱਚ ਵੀ ਕੁਝ ਇਸ਼ਾਰੇ ਦੇ ਦਿੱਤੇ ਜਾਂਦੇ ਨੇ ਜਿਹਨਾਂ ਤੋਂ ਪੜ੍ਹਨ ਵਾਲਾ ਪੜ੍ਹ ਕੇ ਆਪਣੇ ਮੁਤਾਬਿਕ ਮਤਲਬ ਅਖਜ਼ ਕਰ ਦਿੰਦਾ ਹੈ। ਮਸਲਨ ਮਿਸਾਲ ਦੇ ਤੌਰ 'ਤੇ ਇਹਨੂੰ ਤਫਸੀਲੀ ਪੜ੍ਹ ਲੈਣਾ, ਮੈਂ ਇੱਥੋਂ ਮਿਸਾਲ ਤੁਹਾਨੂੰ ਦੇਣਾ ਵਾਂ। ਇਮਾਇਤ ਦਾ ਰਿਵਾਜ ਸ਼ਾਇਰੀ ਵਿੱਚ ਪੁਰਾਣਾ ਹੈ। ਇਹ ਜਾਪਾਨੀ ਔਰ ਚੀਨੀ ਸ਼ਾਇਰੀ ਵਿੱਚ ਇਮਾਇਤ ਦਾ ਰਿਵਾਜ ਸੀ। ਉਹਨਾਂ ਨੇ ਚੀਨੀ ਅਤੇ ਜਾਪਾਨੀ ਸ਼ਾਇਰੀ ਪੜ੍ਹੀ ਹੋਈ ਸੀ, ਯਾਨੀ ਅੰਦਾਜ਼ਾ ਹੁੰਦਾ ਹੈ ਕਿ ਮੁਨੀਰ ਨਿਆਜ਼ੀ ਨੇ ਸ਼ਾਇਦ ਇਹ ਅਸਰ ਡਾਇਰੈਕਟ ਚੀਨੀ ਔਰ ਜਾਪਾਨੀ ਸ਼ਾਇਰੀ ਪੜ੍ਹ ਕੇ ਅਖਜ਼ ਕੀਤਾ ਸੀ, ਤਰਜਮੇ ਪੜ੍ਹੇ ਹੋਣਗੇ। ਇਸ ਅਸਲੂਬ ਦੀ ਮਿਸਾਲ ਕੀ ਹੈ ਜੀ? ਯਾਨੀ ਉਹ ਤਿਤਲੀਆਂ ਦੀ ਭਾਲ ਵਿੱਚ ਬਹੁਤ ਦੂਰ ਨਿਕਲ ਗਿਆ। ਇਹ ਚੀਨੀ ਨਜ਼ਮ ਦਾ ਇੱਕ ਮਿਸਰਾ ਹੈ, ਚਾਈਨਾ ਦੀ ਜ਼ਬਾਨ, ਚਾਈਨਾ ਜ਼ਬਾਨ ਵਿੱਚ ਲਿਖੀ ਹੋਈ ਨਜ਼ਮ, ਉਹਦਾ ਇੱਕ ਮਿਸਰਾ ਜਿਹਦਾ ਜਿਹੜੀ ਨਜ਼ਮ ਅਸਲ ਵਿੱਚ ਬੱਚੇ ਦੀ ਮੌਤ ਉੱਤੇ ਮਰਸੀ ਆਏ। ਲੇਕਿਨ ਇਸ ਨਜ਼ਮ ਵਿੱਚ ਕਿਤੇ ਵੀ ਬੱਚੇ ਦਾ ਔਰ ਬੱਚੇ ਦੀ ਮੌਤ ਦਾ ਜ਼ਿਕਰ ਨਹੀਂ ਆਇਆ ਔਰ ਉਹਨੂੰ ਬੜੇ ਅੱਛੇ ਆਸਾਨ ਤਰੀਕੇ ਨਾਲ ਉਹ ਤਿਤਲੀਆਂ ਦੀ ਬਾਲ ਵਿੱਚ ਬਹੁਤ ਦੂਰ ਨਿਕਲ ਗਿਆ। ਬਾਲ ਤਲਾਸ਼ ਨੂੰ ਕਹਿੰਦੇ ਨੇ, ਤਿਤਲੀਆਂ ਯਾਨੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਤਿਤਲੀਆਂ ਅਟਰੈਕਟ ਕਰਦੀਆਂ ਨੇ ਔਰ ਬੱਚਾ ਤਿਤਲੀ ਨੂੰ ਫਾਲੋ ਕਰਦਾ ਕਰਦਾ ਕਰਦਾ। ਤੁਸੀਂ ਇਮੈਜਿਨ ਕਰ ਲਓ ਕੋਈ ਹਿੱਲ ਸਟੇਸ਼ਨ ਹੈ, ਕੋਈ ਟਾਪ ਹੈ, ਉੱਥੇ ਬੱਚਾ ਤਿਤਲੀਆਂ ਮਗਰ ਦੌੜਦਾ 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 ਉਸ ਟਾਪ ਤੋਂ ਥੱਲੇ ਗਹਿਰੀ ਖਾਈ ਵਿੱਚ ਚਲਾ ਗਿਆ। ਬੱਚੇ ਦੀ ਮੌਤ, ਬੱਚੇ ਦੀ ਮਾਸੂਮੀਅਤ ਦਾ ਜ਼ਿਕਰ ਕਰਨ ਵਾਸਤੇ ਔਰ ਮੌਤ ਦੀ ਹੈਬਤ ਔਰ ਸਖਤੀ ਨੂੰ ਘਟਾਉਣ ਵਾਸਤੇ ਇਹ ਇਮਾਈ ਅੰਦਾਜ਼ ਇਖਤਿਆਰ ਕੀਤਾ ਗਿਆ। ਮੁਨੀਰ ਨਿਆਜ਼ੀ ਸਾਹਿਬ ਨੇ ਵੀ ਆਪਣੀ ਸ਼ਾਇਰੀ ਵਿੱਚ ਕਈ ਜਗ੍ਹਾ ਉੱਤੇ ਸ਼ਦੀਦ ਤਰੀਨ ਜਾਂ ਜਿਹੜਾ ਐਕਸਟ੍ਰੀਮ ਲੈਵਲ ਦੇ ਕੋਈ ਗੱਲਾਂ ਜਾਂ ਵਾਕਿਆਤ ਸੀ ਉਹਨਾਂ ਨੂੰ ਬਿਆਨ ਕਰਨ ਵਾਸਤੇ ਇਮਾਈਅਤ ਦਾ ਸਹਾਰਾ ਲਿਆ। ਮਿਸਾਲ ਦੇ ਤੌਰ 'ਤੇ ਉਹਨਾਂ ਦੀ ਬੜੀ ਮਸ਼ਹੂਰ ਨਜ਼ਮ ਹੈ। ਮੁਨੀਰ ਨਿਆਜ਼ੀ ਨੇ ਇਸ ਅਸਲੂਬ ਤੋਂ ਮੁਤਾਸਿਰ ਹੋ ਕੇ ਅਸਲ ਵਿੱਚ ਆਪਣੇ ਆਲੇ ਦੁਆਲੇ ਦੇ ਬਦਤਰੀਨ ਹਾਲਾਤ ਦਾ ਉਹ ਨਕਸ਼ਾ ਪੇਸ਼ ਕੀਤਾ ਹੈ, ਜਿਨ੍ਹਾਂ ਨੂੰ ਵੇਖ ਕੇ ਅੱਖਾਂ ਵੀ ਬੰਦ ਨਹੀਂ ਕੀਤੀਆਂ ਜਾ ਸਕਦੀਆਂ ਅਤੇ ਬਿਆਨ ਕਰਨਾ ਵੀ ਮੁਸ਼ਕਲ ਹੈ। ਇਸ ਲਈ ਲੁਕੇ ਛੁਪੇ ਢੰਗ ਨਾਲ ਇਮਾਇਤ ਰਾਹੀਂ ਬਿਆਨ ਕਰ ਦਿੱਤਾ। ਨਜ਼ਮ ਦਾ ਨਾਂ ਹੈ ਇੱਕ ਪੱਕੀ ਰਾਤ, ਨਜ਼ਮ ਦਾ ਨਾਂ ਹੀ ਕਾਫੀ ਖਤਰਨਾਕ ਹੈ। ਪੱਕੀ ਰਾਤ, ਪੱਕੀ ਜਗ੍ਹਾ ਉਸ ਜਗ੍ਹਾ ਨੂੰ ਕਹਿੰਦੇ ਨੇ ਜਿੱਥੇ ਕੋਈ ਅਸੇਬ ਜਾਂ ਕੋਈ ਸਾਇਆ ਵਗੈਰਾ ਹੋਏ। ਨਜ਼ਮ ਵਿੱਚ ਅਸੇਬ ਜ਼ਦਾ ਮਾਹੌਲ ਵਿੱਚ ਦਰਿੰਦਾ ਸਿਫਤ ਇਨਸਾਨਾਂ ਹੱਥੋਂ ਇਨਸਾਨੀ ਕਦਰਾਂ ਦੀ ਪਾਮਾਲੀ ਅਤੇ ਹਸਦਾ ਵਸਦਾ ਮਾਹੌਲ ਕਿਵੇਂ ਗੋਰਿਸਤਾਨ ਵਿੱਚ ਬਦਲ ਜਾਂਦਾ ਹੈ, ਨਜ਼ਮ ਪੱਕੀ ਰਾਤ ਵਿੱਚ ਉਹਨਾਂ ਨੇ ਬਿਆਨ ਕੀਤਾ ਹੈ। ਮਿਸਾਲ ਵੇਖੋ, ਗੋਰਿਸਤਾਨ ਕਹਿੰਦੇ ਨੇ ਗੋਰਾ ਕਬਰਿਸਤਾਨ ਨੂੰ, ਕ੍ਰਿਸਚਨ ਦੇ ਕਬਰਿਸਤਾਨ ਨੂੰ। ਘਰ ਦੀਆਂ ਕੰਧਾਂ ਉੱਤੇ ਦਿਸਣ ਛਿੱਟਾਂ ਲਾਲ ਖੁਆਰਦੀਆਂ, ਅੱਧੀ ਰਾਤੀ ਬੂਹੇ ਖੜਕਣ, ਡੈਣਾ ਚੀਕਾਂ ਮਾਰਦੀਆਂ, ਸੱਪ ਦੀ ਸ਼ੂਕਰ ਗੂੰਜੇ ਜਿਵੇਂ ਗੱਲਾਂ ਗੁੱਜੇ ਪਿਆਰ ਦੀਆਂ, ਇੱਧਰ ਉੱਧਰ ਲੁਕ ਲੁਕ ਹੱਸਣ, ਸ਼ਕਲਾਂ ਸ਼ਹਿਰੋਂ ਪਾਰਦੀਆਂ, ਰੂਹਾਂ ਵਾਂਗੂੰ ਕੋਲੋ ਲੰਘਣ, ਮਹਿਕਾਂ ਬਾਸੀ ਹਾਰਦੀਆਂ, ਕਬਰਿਸਤਾਨ ਦੇ ਰਸਤੇ ਦਿਸਣ ਕੂਕਾਂ ਪਹਿਰੇਦਾਰ ਦੀਆਂ। ਜੀ, ਘਰ ਦੀਆਂ ਕੰਧਾਂ ਉੱਤੇ ਲਾਲ ਫੁਹਾਰ ਦੀਆਂ ਛਿੱਟਾਂ ਨਜ਼ਰ ਆ ਰਹੀਆਂ ਨੇ, ਅੱਧੀ ਰਾਤੀ ਦਰਵਾਜ਼ੇ ਖੜਕ ਰਹੇ ਨੇ, ਡੈਣਾਂ ਦੀਆਂ ਚੀਕਾਂ ਸੁਣਾਈ ਦੇ ਰਹੀਆਂ ਨੇ, ਸੱਪ ਦੀ ਸ਼ੂਕਰ ਗੂੰਜੇ ਜਿਵੇਂ ਗੱਲਾਂ ਗੁੱਜੇ ਪਿਆਰ ਦੀਆਂ, ਗੁੱਜਾ ਛੁਪਾ, ਇੱਧਰ ਉੱਧਰ ਲੁਕ ਲੁਕ ਹੱਸਣ, ਸ਼ਕਲਾਂ ਸ਼ਹਿਰੋਂ ਪਾਰ ਦੀਆਂ। ਯਾਨੀ ਇਹਦੇ ਵਿੱਚ ਜਿਹੜਾ ਮਾਹੌਲ ਬਿਆਨ ਕੀਤਾ ਗਿਆ ਉਹ ਇਸ਼ਾਰੇ ਬਿਲਕੁਲ ਵਾਜ਼ਿਆ ਨਹੀਂ ਹੈ, ਬੜਾ ਇੱਕ ਅਸੇਬਜ਼ਦਾ ਮਾਹੌਲ ਬਿਆਨ ਕਰਕੇ ਇਹਦੀ ਆਖਰੀ ਮਿਸਰੇ 'ਚ ਤਫਹੀਮ ਹੁੰਦੀ ਹੈ, ਰੂਹਾਂ ਵਾਂਗੂੰ ਕੋਲੋਂ ਲੰਘਣ, ਮਹਿਕਾਂ ਬਾਸੀ ਹਾਰ ਦੀਆਂ। ਬਾਸੀ ਹਾਰ ਯਾਨੀ ਪੁਰਾਣਾ ਹਾਰ, ਜਿਹਨੇ ਹਾਰ ਨੈਕਲੈਸ
ਫੁੱਲਾਂ ਦਾ ਬਣਾਇਆ ਹੋਇਆ, ਫੁੱਲਾਂ ਦਾ ਪਰੋਇਆ ਹੋਇਆ ਹਾਰ ਜਿਹਦੀ ਖੁਸ਼ਬੂ ਦੀ ਬਜਾਏ ਬਾਸੀ ਹੋ ਗਿਆ ਔਰ ਸਮੈਲ ਦੇ ਰਿਹਾ। ਕਬਰਿਸਤਾਨ ਦੇ ਰਸਤੇ ਦਿਸਣ, ਕਬਰਿਸਤਾਨ ਦੇ ਰਸਤੇ ਨਜ਼ਰ ਆ ਰਹੇ ਨੇ ਪਹਿਰੇਦਾਰ ਦੀਆਂ ਕੂਕਾਂ। ਕੂਕਾਂ ਪਹਿਲੇ ਮੂੰਹ ਨਾਲ ਆਵਾਜ਼ਾਂ ਕੱਢੀਆਂ ਜਾਂਦੀਆਂ ਸੀ, ਚੌਕੀਦਾਰ ਮਹੱਲੇ ਵਿੱਚ ਜਾਂ ਇਲਾਕੇ ਵਿੱਚ ਫਿਰਦਾ ਆਵਾਜ਼ਾਂ ਮਾਰਦਾ ਹੁੰਦਾ ਸੀ ਮੂੰਹ ਵਿੱਚੋਂ, ਅੱਜ ਕੱਲ੍ਹ ਉਹ ਵਿਸਲ ਸੀਟੀ ਮਾਰ ਦਿੰਦੇ ਨੇ। ਸੋ ਨਜ਼ਮ ਵਿੱਚ ਅਸਲ 'ਚ ਮਾਹੌਲ ਹੈ ਬਿਆਨ ਕੀਤਾ ਗਿਆ ਹੈ। ਪਹਿਲਾ ਮਿਸਰਾ ਵੇਖੋ ਘਰ ਦੀਆਂ ਸੋਰੀ ਅੱਧੀ ਰਾਤੀ ਬੂਹੇ ਖੜਕਣ, ਦੂਸਰਾ ਮਿਸਰਾ ਕੌਣ ਮੁਰਾਦ ਨੇ ਇਹਨਾਂ ਤੋਂ, ਅੱਧੀ ਰਾਤੀ ਕੌਣ ਦਰਵਾਜ਼ੇ ਖੜਕਾ ਰਿਹਾ। ਮੁਨੀਰ ਨਿਆਜ਼ੀ ਸਾਹਿਬ ਦਾ ਕੋਈ ਬੜਾ ਕਲੋਜ਼ ਸੀ, ਆਮ ਤੌਰ 'ਤੇ ਸ਼ਾਇਰ ਆਪਣੀ ਨਜ਼ਮਾਂ ਦੀ ਤਫਹੀਮ ਆਪ ਨਹੀਂ ਕਰਦੇ, ਲੇਕਿਨ ਉਹ ਬੜਾ ਕੋਈ ਪਿਆਰਾ ਸੀ, ਕੋਈ ਅਜ਼ੀਜ਼ ਸੀ, ਕੋਈ ਕਲੋਜ਼ ਸੀ। ਉਹਨੇ ਕਿਹਾ ਨਹੀਂ ਨਹੀਂ ਤੁਸੀਂ ਮੈਨੂੰ ਇਸ ਗੱਲ ਦਾ ਮਤਲਬ ਦੱਸੋ ਕਿ ਅੱਧੀ ਰਾਤੀ ਬੂਹੇ ਖੜਕਣ ਤੋਂ ਕੀ ਮੁਰਾਦ ਹੈ। ਤੇ ਮੁਨੀਰ ਨਿਆਜ਼ੀ ਬਹਰਹਾਲ ਇਸਰਾਰ ਦੇ ਬਾਵਜੂਦ ਆਮਾਦਾ ਹੋ ਗਏ ਔਰ ਉਹਨਾਂ ਨੇ ਬੜੇ ਹੱਸਦੇ ਹੋਏ ਲਾਈਟ ਮੂਡ ਵਿੱਚ ਜਵਾਬ ਦਿੱਤਾ, ਇਹਦੇ ਤੋਂ ਮੁਰਾਦ ਪੁਲਿਸ ਵਾਲੇ ਨੇ। ਤੇ ਮਾਜ਼ਰਤ ਨਾਲ ਜੀ, ਜਿੱਥੇ ਕੋਈ ਵਾਰਦਾਤ ਹੋ ਜਾਏ, ਕੋਈ ਮਸਲਾ ਮਸਾਇਲ ਹੋ ਜਾਏ ਔਰ ਉਹਨੂੰ ਪਰਸੂ ਕਰਨਾ ਹੋਏ ਤੇ ਫੌਰਨ ਉਹ ਫੜੇ ਜਾਂਦੇ ਨੇ, ਮੁਜਰਮ ਮੁਲਜ਼ਮ ਸਾਰੇ ਫੜੇ ਜਾਂਦੇ ਨੇ। ਲੇਕਿਨ ਅਗਰ ਪਰਸੂ ਨਾ ਕਰਨਾ ਹੋਏ ਤੇ ਫਿਰ ਅੱਜ ਕੱਲ੍ਹ ਤੁਸੀਂ ਵੇਖ ਲਵੋ ਸੇਫ ਸਿਟੀ ਪ੍ਰੋਜੈਕਟ ਦੇ ਤਹਿਤ ਜਗ੍ਹਾ ਜਗ੍ਹਾ ਤੇ ਕੈਮਰੇ ਲੱਗੇ ਹੋਏ ਨੇ, ਲੇਕਿਨ ਕਦੀ ਕੋਈ ਮੁਜਰਮ ਔਰ ਮੁਲਜ਼ਮ ਫੜਿਆ ਨਹੀਂ ਗਿਆ। ਇੱਥੇ ਇਹੋ ਹੀ ਹੈ ਜੀ, ਅੱਧੀ ਰਾਤੀ ਬੂਹੇ ਖੜਕਣ ਤੋਂ ਮੁਰਾਦ ਨੇ ਪੁਲਿਸ ਵਾਲੇ, ਅਗਰ ਮੁਰਾਦ ਲਿਆ ਜਾਏ ਤੇ ਫਿਰ ਨਜ਼ਮ ਦੀ ਤਫਹੀਮ ਕਰਨ ਵਿੱਚ ਬੜੀ ਆਸਾਨੀ ਹੋ ਜਾਂਦੀ ਹੈ। ਔਰ ਨਜ਼ਮ ਦੀ ਕੁਝ ਇਸ ਤਰ੍ਹਾਂ ਦੀ ਸੂਰਤ ਸਾਹਮਣੇ ਆਉਂਦੀ ਹੈ ਕਿ ਸਾਡੇ ਘਰਾਂ ਵਿੱਚ ਜਾਂ ਸਾਡੇ ਜਿਹੜੇ ਮੁਹਾਫਿਜ਼ ਨੇ, ਜਿਨ੍ਹਾਂ ਦੇ ਜ਼ਿੰਮੇ ਸਾਡੀ ਹਿਫਾਜ਼ਤ ਦਾ ਫਰੀਜ਼ਾ ਹੈ, ਉਹ ਹੀ ਅਸਲ ਵਿੱਚ ਥੋੜ੍ਹੀ ਜਿਹੀ ਲਾਪਰਵਾਹੀ ਔਰ ਲਾ ਬੇਹਤਿਆਤੀ ਵਰਤ ਰਹੇ ਨੇ ਔਰ ਉਹ ਹੀ ਸਾਡੇ ਅਸਲ ਵਿੱਚ ਦੁਸ਼ਮਣ ਨੇ। ਯਾਨੀ ਜਿਹੜੇ ਸਾਡੇ ਪਹਿਰੇਦਾਰ ਨੇ, ਜਿਹੜੇ ਸਾਡੇ ਮੁਹਾਫਿਜ਼ ਨੇ, ਉਹ ਹੀ ਸਾਡੇ ਦੁਸ਼ਮਣ ਬਣੇ ਹੋਏ ਨੇ। ਦੂਸਰਾ ਜੀ, ਬੜੀ ਖੂਬਸੂਰਤ ਨਜ਼ਮ ਹੈ, ਅਗਰ ਤੁਹਾਨੂੰ ਉਤਲੀ ਮੁਸ਼ਕਲ ਲੱਗੇ ਤੇ ਬੜੀ ਆਸਾਨ ਨਜ਼ਮ ਥਲਵੀ, ਸੱਪ ਦੀਆਂ ਸਿਫਤਾਂ। ਹੁਣ ਮੁਨੀਰ ਨਿਆਜ਼ੀ ਕੋਈ ਜ਼ੂਆਲੋਜਿਸਟ ਤੇ ਹੈ ਨਹੀਂ ਸੀ ਕਿ ਉਹਨੇ ਸੱਪਾਂ ਦੀਆਂ ਤਾਰੀਫਾਂ ਜਾਂ ਕਿਸਮਾਂ ਬਿਆਨ ਕਰਨੀਆਂ ਨੇ। ਅਸਲ ਵਿੱਚ ਉਹਨੇ ਸੱਪ ਤੋਂ ਮੁਰਾਦ ਇਨਸਾਨ ਲਿਆ ਹੈ ਔਰ ਸੱਪ ਦੀਆਂ ਤਾਰੀਫਾਂ ਕਰਦੇ ਕਰਦੇ ਇਨਸਾਨਾਂ ਵਿੱਚ ਜੋ ਜੋ ਕੋਝ ਬੁਰਾਈਆਂ ਔਰ ਜੋ ਜੋ ਬੁਗਜ਼ ਔਰ ਕਦੂਰਤਾਂ ਔਰ ਨਫ਼ਰਤਾਂ ਪਾਈਆਂ ਜਾਂਦੀਆਂ ਨੇ, ਜਿਹੜੀ ਮੁਨਾਫਕਤ, ਜਿਹੜੀ ਜੈਲਸੀ, ਜਿਹੜੀ ਲਾਲਚ, ਜਿਹੜਾ ਹਵਸ ਪਾਇਆ ਜਾਂਦਾ ਹੈ, ਉਹਨੂੰ ਪੁਆਇੰਟ ਆਊਟ ਕੀਤਾ ਹੈ। ਮਹਿਕ ਹੋਵੇ ਤੇ ਉੱਥੇ ਸੱਪ, ਮਹਿਕ ਯਾਨੀ ਖੁਸ਼ਬੂ, ਸੁਰ ਹੋਵੇ ਤੇ ਉੱਥੇ ਸੱਪ ਯਾਨੀ ਮੌਸੀਕੀ, ਧਰਤੀ ਹੇਠ ਹਨੇਰਿਆਂ ਅੰਦਰ, ਜ਼ੇਰੇ ਜ਼ਮੀਨ ਹਨੇਰਿਆਂ ਵਿੱਚ, ਅੰਡਰਗਰਾਊਂਡ ਸਰਗਰਮੀਆਂ ਵਿੱਚ ਜ਼ਰ ਹੋਵੇ ਤੇ ਉੱਥੇ ਸੱਪ, ਜਿੱਥੇ ਤੁਹਾਨੂੰ ਜ਼ਰ ਖਜ਼ਾਨਾ ਨਜ਼ਰ ਆਏਗਾ ਉੱਥੇ ਸੱਪ ਜ਼ਰੂਰ ਮੌਜੂਦ ਹੋਏਗਾ। ਮਤਲਬ ਕੀ ਹੈ ਕਿ ਸੱਪ ਦੀ ਸਿਫਤ ਰੱਖਣ ਵਾਲੇ ਜਾਂ ਮਫਾਦ ਪ੍ਰਸਤ ਲੋਕ ਜਾਂ ਖੁਦ ਗਰਜ਼ ਲੋਕ ਜਾਂ ਲਾਲਚੀ ਲੋਕ ਆਪਣਾ ਮਫਾਦ ਹਾਸਲ ਕਰਨ ਵਾਸਤੇ ਹਰ ਜਗ੍ਹਾ ਉੱਤੇ ਪਹੁੰਚ ਜਾਂਦੇ ਨੇ। ਸਿੰਬਲਿਜ਼ਮ ਦੀ ਤਹਿਰੀਕ, ਮੁਨੀਰ ਨਿਆਜ਼ੀ ਸਿੰਬਲਿਜ਼ਮ ਦੀ ਤਹਿਰੀਕ ਦਾ ਨੁਮਾਇੰਦਾ ਸ਼ਾਇਰ ਹੈ, ਸਾਬਿਤ ਕਰੋ, ਜਾਂ ਮੁਨੀਰ ਨਿਆਜ਼ੀ ਦੀ ਸ਼ਾਇਰੀ ਵਿੱਚ ਸਿੰਬਲਿਜ਼ਮ ਵਧੇਰਾ ਨਜ਼ਰ ਆਉਂਦਾ ਹੈ, ਮਿਸਾਲਾਂ ਦੇ ਜ਼ਰੀਏ ਸਾਬਿਤ ਕਰੋ, ਫਿਰ ਤੁਸੀਂ ਇਹਨੂੰ ਫਸਟ 'ਤੇ ਲੈ ਜਾਓਗੇ। ਇਮਾਇਤ ਲਈ ਅੰਗਰੇਜ਼ੀ ਵਿੱਚ ਸਾਇਨ ਸਿੰਬਲ ਹੈ, ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਸੀ ਕਿ ਉਹ ਇਮਾਇਤ ਅਰਬੀ ਤੋਂ ਮਹਫੂਜ਼ ਨਾ ਹੈ ਔਰ ਸਿੰਬਲਿਜ਼ਮ ਅੰਗਰੇਜ਼ੀ ਤੋਂ ਮਹਫੂਜ਼ ਨਾ ਹੈ, ਹੈ ਇੱਕੋ ਹੀ ਚੀਜ਼ਾਂ ਨੇ। ਇਹਦੇ ਵਿੱਚ ਨਜ਼ਮ ਕੋਟ ਕੀਤੀ ਹੈ, ਕੁਝ ਕਰੋ, ਬੜੀ ਖੂਬਸੂਰਤ ਨਜ਼ਮ ਹੈ, ਕੁਝ ਕਰੋ। ਮੇਰੇ ਖਿਆਲ ਦੇ ਮੁਤਾਬਿਕ ਇੱਕ ਮੇਰੀ ਆਦਤ ਨਜ਼ਮ ਜਿਹੜੀ ਅਸੀਂ ਸਭ ਤੋਂ ਪਹਿਲੇ ਪੜ੍ਹੀ ਔਰ ਦੂਸਰੀ ਹੈ ਕੁਝ ਕਰੋ ਨਜ਼ਮ, ਤੁਹਾਨੂੰ ਆਪਣੇ ਟੇਬਲ ਉੱਤੇ ਲਿਖ ਕੇ ਰੱਖਣੀ ਚਾਹੀਦੀ ਹੈ, ਤੁਹਾਡੇ ਵਾਸਤੇ ਰੋਜ਼ ਡੇਲੀ ਰੂਟੀਨ ਦੀ ਇੱਕ ਮੋਟੀਵੇਸ਼ਨ ਹੈ ਜੀ। ਕੁਝ ਕਰੋ ਯਾਨੀ ਵਿਹਲੇ ਨਾ ਬੈਠੋ, ਕੁਝ ਨਾ ਕੁਝ ਹੱਥ ਹਿਲਾਉਂਦੇ ਰਹੋ, ਹਰਕਤ ਵਿੱਚ ਬਰਕਤ ਹੈ। ਸਿਰ ਤੇ ਘੁੱਪ ਹਨੇਰ, ਧਰਤੀ ਉੱਤੇ ਕਾਲ, ਖਤਰਨਾਕ ਜੀ ਨਜ਼ਮ ਹੈ ਜੀ, ਬੜਾ ਨੈਗੇਟਿਵ ਸੈਂਸ ਵੀ ਇਹਦੀ, ਪੋਜ਼ਿਟਿਵ ਵੀ ਹੈ, ਦੋਨੋਂ ਪੁਆਇੰਟ ਆਫ ਵਿਊ ਨਾਲ ਦੱਸਣਾ ਵਾ। ਸਿਰ ਤੇ ਘੁੱਪ ਹਨੇਰ, ਉੱਤੇ ਕੁਝ ਨਹੀਂ ਹੈ, ਹਨੇਰਾ ਹੈ। ਮਤਲਬ ਕੀ ਹੈ, ਨਾਊਜ਼ ਬਿੱਲਾ ਜਿਹੜੇ ਖੁਦਾ ਨੂੰ ਨਹੀਂ ਮੰਨਦੇ, ਕਿ ਸਿਰ ਤੇ ਕੁਝ ਨਹੀਂ ਹੈ, ਉੱਤੇ ਬੈਠਾ ਖੁਦਾ ਨਹੀਂ ਹੈ, ਉਹਨੇ ਤੁਹਾਡੇ ਵਾਸਤੇ ਕੁਝ ਨਹੀਂ ਕਰਨਾ। ਧਰਤੀ ਉੱਤੇ ਕਾਲ, ਧਰਤੀ ਉੱਤੇ ਕਹਿਤ ਹੈ, ਕਾਲ ਕਹਿਤ ਨੂੰ ਕਹਿੰਦੇ ਨੇ, ਕਾਲ ਮੌਤ ਨੂੰ ਵੀ ਕਹਿੰਦੇ ਨੇ, ਔਰ ਤੀਸਰਾ ਮਤਲਬ ਹੈ ਕਾਲ ਦਾ, ਹਿੰਦੂਆਂ ਦੀ ਕਾਲੀ ਦੇਵੀ, ਕਾਲੀ ਮਾਤਾ ਜਿਹਨੂੰ ਕਹਿੰਦੇ ਨੇ, ਉਹ ਮੁਰਾਦ ਹੈ। ਯਾਨੀ ਮਿਸਲੇ ਤੋਂ ਕੀ ਮਫਹੂਮ ਨਿਕਲੇਗਾ, ਸਿਰ ਤੇ ਯਾਨੀ ਉੱਤੇ ਬੈਠਾ ਖੁਦਾ ਔਰ ਥੱਲੇ ਕਾਲੀ ਮਾਤਾ ਯਾਨੀ ਥੱਲੇ ਧਰਤੀ ਵਾਲੇ ਖੁਦਾ, ਜਾਂ ਜੀ ਕਹਿ ਲਵੋ ਐਸੇ ਲੋਕ ਜਿਹਨਾਂ ਨਾਲ ਤੁਸੀਂ ਤਵੱਕੁਆਤ ਵਿਵਸਥਾ ਕੀਤੀ ਬੈਠੇ ਹੋ,
ਕਹਿੰਦਾ ਇਹਨਾਂ ਨੇ ਤੁਹਾਡੇ ਵਾਸਤੇ ਕੁਝ ਨਹੀਂ ਕਰਨਾ। ਪੈਰੀ ਕੰਡੇ ਜ਼ਹਿਰ ਦੇ ਲਹੂ ਵਿੱਚ ਭਿੱਜੇ ਵਾਲ, ਮਸਾਇਲ ਦਾ ਸ਼ਿਕਾਰ ਲੋਕ, ਉਹ ਲੋਕ ਜਿਹੜੇ ਦੋ ਵੇਲੇ ਦੀ ਰੋਟੀ ਤੋਂ ਵੀ ਆਵਾਜ਼ਾਰ ਨੇ, ਉਹ ਲੋਕ ਜਿਹੜੇ ਮਸਾਇਲ ਮੁਸੀਬਤਾਂ ਔਰ ਪਰੇਸ਼ਾਨੀਆਂ ਵਿੱਚ ਘਿਰੇ ਹੋਏ ਨੇ। ਮੁਨੀਰ ਨਿਆਜ਼ੀ ਸਾਹਿਬ ਦੀ ਨਜ਼ਮ ਦਾ ਟਾਈਟਲ ਜ਼ਿਹਨ 'ਚ ਰੱਖੋ, ਕੁਝ ਕਰੋ। ਕਹਿੰਦਾ ਮਸਾਇਲ ਦਾ ਸ਼ਿਕਾਰ ਲੋਕੋ, ਜ਼ਮੀਨ ਦੇ ਖੁਦਾਵਾਂ ਨਾਲ ਔਰ ਉੱਤੇ ਬੈਠੇ ਖੁਦਾ ਨਾਲ ਤੇ ਸਾਰਾ ਮਾਮਲਾ ਸੁੱਟ ਕੇ 24 ਘੰਟੇ ਆਂਸੂ ਬਹਾਉਂਦੇ ਲੋਕੋ, ਕੁਝ ਕਰੋ, ਕੁਝ ਹੱਥ ਹਿਲਾਓ। ਕਿਸੇ ਨੇ ਕੁਝ ਨਹੀਂ ਕਰਨਾ ਤੁਹਾਡੇ ਵਾਸਤੇ, ਤੁਸੀਂ ਜੋ ਕਰਨਾ ਆਪਣੇ ਵਾਸਤੇ ਖੁਦ ਆਪ ਕਰਨਾ ਹੈ। ਕੀ ਕਰਨਾ ਜੀ? ਤੀਸਰਾ ਮਿਸਰਾ, ਯਤਨ ਕਰੋ ਕੁਝ ਦੋਸਤੋ, ਪਿਆਰੇ ਦੋਸਤੋ, ਕੋਸ਼ਿਸ਼ ਕਰੋ, ਯਤਨ ਕਰੋ, ਹਿੰਮਤ ਕਰੋ, ਤੋੜੋ ਮੌਤ ਦਾ ਜਾਲ। ਇਹ ਜਿਹੜੇ ਜ਼ਹਿਰ ਔਰ ਲਹੂ ਵਿੱਚ ਭਿੱਜੇ ਵਾਲ ਕੀ ਮਤਲਬ ਹੈ? ਯਾਨੀ ਮੁਸੀਬਤਾਂ ਮਸਾਇਲ ਦਾ ਸ਼ਿਕਾਰ ਹੋ, ਪਰੇਸ਼ਾਨੀਆਂ ਦਾ ਸ਼ਿਕਾਰ ਹੋ, ਰੋਜ਼ੀ ਰੋਟੀ ਤੋਂ ਆਵਾਜ਼ਾਰ ਹੋ, ਕਿਸੇ ਨੇ ਤੁਹਾਡੇ ਵਾਸਤੇ ਕਹਿੰਦਾ ਕੁਝ ਨਹੀਂ ਕਰਨਾ, ਤੁਸੀਂ ਮੌਤ ਦਾ ਇਹ ਜਾਲ ਖੁਦ ਤੋੜਨਾ ਹੈ। ਤੀਸਰੀ ਚੌਥੀ ਦੀ ਕਿਤਾਬ ਵਿੱਚ ਇੱਕ ਕਹਾਣੀ ਹੁੰਦੀ ਸੀ, ਕਬੂਤਰ ਤੇ ਸ਼ਿਕਾਰੀ। ਸ਼ਿਕਾਰੀ ਜਾਲ ਲਗਾਈ ਬੈਠਾ ਸੀ, ਕਬੂਤਰਾਂ ਦਾ ਗੌਲ ਉੱਡ ਰਿਹਾ ਸੀ। ਉਹਨਾਂ ਵਿੱਚ ਇੱਕ ਦਾਨਾ ਸਿਆਣਾ ਕਬੂਤਰ ਸੀ, ਪੂਰਾ ਗੌਲ ਭੁੱਖਾ ਸੀ ਤੇ ਉਹਨਾਂ ਨੇ ਥੱਲੇ ਵੇਖਿਆ ਕਿ ਕੁਝ ਖਾਣ ਵਾਲੀ ਚੀਜ਼ ਹੈ ਵੇ, ਤੇ ਦਾਨਾ ਕਬੂਤਰ ਨੇ ਮਨਾ ਕੀਤਾ ਕਿ ਤੁਸੀਂ ਥੱਲੇ ਨਾ ਜਾਓ, ਮੈਨੂੰ ਇੱਥੇ ਖਤਰਾ ਨਜ਼ਰ ਆਉਂਦਾ। ਉਹਨਾਂ ਕਿਹਾ ਨਹੀਂ ਜੀ, ਇਹ ਤੇ ਮਤਲਬ ਸੀਨੀਅਰ ਹੋ ਗਿਆ, ਇਹਨੂੰ ਤੇ ਕੋਈ ਫਿਕਰ ਨਹੀਂ, ਅਸੀਂ ਨੌਜਵਾਨ ਆ, ਸਾਨੂੰ ਤੇ ਖੁਰਾਕ ਦੀ ਜ਼ਰੂਰਤ ਵਗੈਰਾ ਵਗੈਰਾ। ਉਹਨਾਂ ਗੱਲ ਨਹੀਂ ਮੰਨੀ ਔਰ ਸਾਰੇ ਸ਼ਿਕਾਰ ਜਾਲ ਵਿੱਚ ਫਸ ਗਏ। ਉਸੇ ਜ਼ਈਫ ਕਬੂਤਰ ਨੇ ਫਿਰ ਮਸ਼ਵਰਾ ਦਿੱਤਾ ਕਿ ਤੁਸੀਂ ਪਹਿਲੀ ਮੇਰੀ ਗੱਲ ਨਹੀਂ ਮੰਨੀ, ਹੁਣ ਮੈਂ ਆਪਣੇ ਤਜਰਬੇ ਨਾਲ ਤੁਹਾਨੂੰ ਕਹਿੰਦਾ, ਹੁਣ ਮੇਰੀ ਗੱਲ ਮੰਨ ਲਵੋ, ਸਾਰੇ ਰਲ ਕੇ ਇਕੱਠੇ ਜ਼ੋਰ ਲਾਓ, ਯਤਨ ਕਰੋ, ਕੋਸ਼ਿਸ਼ ਕਰਕੇ ਵੇਖ ਲਵੋ, ਸ਼ਾਇਦ ਅਸੀਂ ਇਹ ਸ਼ਿਕਾਰੀ ਤੋਂ ਬਚ ਜਾਈਏ। ਉਹਨਾਂ ਬਾਬੇ ਦੀ, ਬਜ਼ੁਰਗ ਕਬੂਤਰ ਦੀ ਗੱਲ ਮੰਨ ਲਈ, ਸਾਰਿਆਂ ਇਕੱਠਾ ਜ਼ੋਰ ਲਾਇਆ ਤੇ ਫਿਰ ਕੀ ਹੋਇਆ? ਉਹ ਮੈਨੂੰ ਹਾਲੇ ਤੱਕ ਯਾਦ ਹੈ, ਕਾਇਦੇ ਵਿੱਚ ਤਸਵੀਰ ਵੀ ਬਣਾਈ ਹੁੰਦੀ ਸੀ ਕਿ ਉਹ ਜਾਲ ਸਮੇਤ ਕਬੂਤਰ ਉੱਡ ਜਾਂਦੇ ਨੇ ਔਰ ਸ਼ਿਕਾਰੀ ਹੱਕਾ ਬੱਕਾ ਥੱਲੇ ਵੇਖਦਾ ਰਹਿ ਜਾਂਦਾ ਹੈ। ਯਤਨ ਕਰੋ ਕੁਝ ਦੋਸਤੋ, ਤੋੜੋ ਮੌਤ ਦਾ ਜਾਲ। ਇਹ ਦੋਸਤੋ, ਇਹ ਪਿਆਰੇ ਦੋਸਤੋ, ਇਹ ਮਸਾਇਲ ਦਾ ਸ਼ਿਕਾਰ ਲੋਕੋ, ਤੁਸੀਂ ਅਗਰ ਮਸਾਇਲ ਦਾ ਸ਼ਿਕਾਰ ਹੋ ਤੇ ਤੁਸੀਂ ਆਪਣੇ ਇਹ ਮਸਲੇ ਖੁਦ ਹੱਲ ਕਰਨੇ ਨੇ, ਤੁਸੀਂ ਇਹ ਮੌਤ ਦਾ ਜਾਲ ਖੁਦ ਤੋੜਨਾ ਹੈ। ਫੜ ਮੁਰਲੀ ਹੋਏ ਰਾਂਝਿਆ, ਕੱਢ ਕੋਈ ਤਿੱਖੀ ਤਾਨ। ਮੁਰਲੀ ਬਾਂਸਰੀ ਨੂੰ ਕਹਿੰਦੇ ਨੇ, ਰਾਂਝੇ ਦਾ ਟੂਲ ਉਹਦੀ ਬਾਂਸਰੀ ਹੈ। ਕੱਢ ਕੋਈ ਇਹ ਰਾਂਝੇ ਕੋਈ ਐਸੀ ਤਿੱਖੀ ਤਾਨ ਵਜਾ, ਕੋਈ ਐਸਾ ਨਵਾਂ ਸੁਰ ਇਜਾਦ ਕਰ ਜਿਹਦੀ ਵਜ੍ਹਾ ਤੋਂ ਇਹ ਸਾਰੇ ਮਸਲੇ ਮਸਾਇਲ ਖਤਮ ਹੋ ਜਾਣ। ਮਾਰ ਕੋਈ ਤੀਰ ਹੋਏ ਮਿਰਜ਼ਿਆ, ਖਿੱਚ ਕੇ ਵੱਲ ਅਸਮਾਨ। ਮਿਰਜ਼ਾ ਸਾਹਿਬਾਂ ਦੀ ਦਾਸਤਾਨ ਵਿੱਚ ਮਿਰਜ਼ਾ ਮਾਹਿਰ ਤੀਰ ਅੰਦਾਜ਼ ਹੈ ਔਰ ਤੀਰ ਔਰ ਕਮਾਨ ਉਹਦਾ ਟੂਲ ਹੈ, ਉਹਦੀ ਤਾਕਤ ਨਹੀਂ। ਉਹ ਕਹਿ ਰਹੇ ਨੇ, ਇਹ ਮਿਰਜ਼ਿਆ ਕੋਈ ਐਸਾ ਤੀਰ ਕਮਾਨ ਨਾਲ ਚਲਾ ਔਰ ਖਿੱਚ ਕੇ ਅਸਮਾਨ ਵੱਲ ਮਾਰ। ਨਾਉਜ਼ੁਬਿੱਲਾ, ਨੈਗੇਟਿਵ ਸੈਂਸ ਇੱਥੇ ਹੈ ਵੇ, ਇਹ ਨਮਰੂਦ ਦਾ ਔਰ ਹਜ਼ਰਤ ਇਬਰਾਹੀਮ ਦਾ ਵਾਕਿਆ ਵੀ ਹੈ। ਨਮਰੂਦ ਨੇ ਉੜਨ ਖਟੋਲਾ, ਤਸ਼ਤਰੀ ਟਾਇਪ ਜਾਂ ਉੱਡਣ ਵਾਲੀ ਕੋਈ ਚੀਜ਼, ਉਹਦੇ ਵਿੱਚ ਬਹਿ ਕੇ ਆਸਮਾਨ ਵੱਲ ਤੀਰ ਚਲਾਏ ਸੀ ਔਰ ਉਹ ਤੀਰ ਖੂਨ ਅਲੂਤ ਵਾਪਸ ਆਏ ਤਾਂ ਉਹਨੇ ਕਿਹਾ ਸੀ, ਨਾਉਜ਼ੁਬਿੱਲਾ, ਮੈਂ ਖੁਦਾ ਮਾਰ ਦਿੱਤਾ ਹੈ, ਹੁਣ ਧਰਤੀ ਉੱਤੇ ਮੈਂ ਤੁਹਾਡਾ ਖੁਦਾ ਆਵਾਂ। ਸੇਮ ਇਸੇ ਤਰ੍ਹਾਂ ਹੀ ਜੀ ਉਹ ਕਹਿ ਰਹੇ ਨੇ ਕਿ ਅਗਰ ਉੱਤੇ ਬੈਠਾ ਖੁਦਾ ਗੱਲ ਨਹੀਂ ਸੁਣਦਾ ਪਿਆ ਤੇ ਇਹ ਮਿਰਜ਼ੇ ਕੋਈ ਐਸਾ ਤੀਰ ਖਿੱਚ ਕੇ ਮਾਰ ਕਿ ਉਹਦਾ ਨਾਉਜ਼ੁਬਿੱਲਾ ਖਾਤਮਾ ਹੋ ਜਾਏ। ਠੀਕ ਹੈ ਜੀ, ਗੱਲ ਦੀ ਸਮਝ ਆ ਰਹੀ ਹੈ? ਇਹ ਤੇ ਸੀ ਨੈਗੇਟਿਵ, ਹੁਣ ਪੋਜ਼ਿਟਿਵ ਸੈਂਸ ਵੱਲ ਆ ਜਾਓ। ਇੰਨਾ ਲਿਲ ਇਨਸਾਨ ਆ ਇਲਾ ਮਾਸਾ ਆ, ਕੁਰਾਨੇ ਮਜੀਦ ਦੀ ਆਏ ਤੇ ਉਹਦਾ ਤਰਜਮਾ ਹੈ, ਇਨਸਾਨ ਜਿੰਨੀ ਕੋਸ਼ਿਸ਼ ਕਰਦਾ ਹੈ ਉਹਨੂੰ ਓਨਾ ਹੀ ਕੁਝ ਮਿਲਦਾ ਹੈ। ਲਿਹਾਜ਼ਾ ਇਸ ਨਜ਼ਮ ਵਿੱਚ ਜਿਹੜਾ ਕੁਝ ਕਰੋ, ਅਸਲ ਵਿੱਚ ਇਹੋ ਹੀ ਕਿਹਾ ਜਾ ਰਿਹਾ ਹੈ, ਇਹੋ ਹੀ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਕਿ ਇਹ ਮਸਾਇਲ ਦਾ ਸ਼ਿਕਾਰ ਲੋਕੋ, ਲੋਕਾਂ ਉੱਤੇ ਡਿਪੈਂਡ ਕਰਕੇ ਨਾ ਬੈਠੋ, ਬਲਕਿ ਆਪਣੇ ਹੱਥੀ ਕੁਝ ਕਰੋ। ਕੁਝ ਕਰੋਗੇ ਤੇ ਅੱਲਾਹ ਤਾਲਾ ਜ਼ਰੂਰ ਰਿਵਾਰਡ ਦੇਗਾ, ਉਹ ਕਿਸੇ ਚੀਜ਼ ਕਿਸੇ ਬੰਦੇ ਦੀ ਮਿਹਨਤ ਨੂੰ ਰਾਏਗਾ ਜ਼ਾਇਆ ਨਹੀਂ ਜਾਣ ਦਿੰਦਾ। ਲਿਹਾਜ਼ਾ ਆਪਣੇ ਵਾਸਤੇ ਤੁਸੀਂ ਕੁਝ ਆਪ ਹੀ ਕਰਨਾ। ਇਸੇ ਤਰ੍ਹਾਂ ਜੀ ਅਸਰੀ ਸ਼ਊਰ ਦੀ ਨੁਮਾਇੰਦਾ ਨਜ਼ਮ, ਲੰਘਦੇ ਵੇਲੇ ਦੀ ਝਲਕ ਵੇਖੋ, ਜਿਹਦੇ ਵਿੱਚ ਹਾਲਾਤ ਦੇ ਉਲਟ, ਜਿਵੇਂ ਬੁੱਲੇ ਸ਼ਾਹ ਦੀ ਕਾਫੀ ਸੀ ਉਲਟੇ ਹੋਰ ਜ਼ਮਾਨੇ ਆਏ, ਸੇਮ ਇਹਦੇ ਵਿੱਚ ਵੀ ਉਲਟੇ ਜ਼ਮਾਨੇ ਦੀ ਜ਼ਿਕਰ ਹੈ। ਦੀਵੇ ਬਲਣ ਮਜ਼ਾਰਾਂ ਉੱਪਰ, ਵੇਖੋ ਮਜ਼ਾਰ ਦੇ ਦੀਵੇ, ਰੋਸ਼ਨੀ, ਚਾਨਣ, ਔਰ ਗਰੀਬ ਦੀ ਝੋਂਪੜੀ ਵਿੱਚ ਲਾਲਟੈਨ ਵਿੱਚ ਤੇਲ ਵੀ ਨਹੀਂ ਹੈ। ਮਤਲਬ ਐਸੇ ਮਸਾਇਲ ਨੇ, ਤੁਸੀਂ ਹੁਣ ਵੀ ਵੇਖ ਲਵੋ, ਸਾਡੇ ਲਾਹੌਰ ਵਿੱਚ ਹੀ ਜਗ੍ਹਾ ਜਗ੍ਹਾ
ਗੰਦੇ ਨਾਲਿਆਂ ਦੀ ਸਾਈਡਾਂ ਤੇ ਖਾਨਾਬਦੋਸ਼ ਲੋਕ ਬੈਠੇ ਹੋਏ ਨੇ, ਤੁਸੀਂ ਵੇਖ ਲਵੋ, ਕੋਈ ਲਾਈਟ ਨਹੀਂ ਹੈ, ਕੋਈ ਕੁਝ ਨਹੀਂ ਹੈ, ਰੋਸ਼ਨੀ ਤੱਕ ਨਹੀਂ ਉਹਨਾਂ ਕੋਲ ਹੈ। ਔਰ ਤੁਸੀਂ ਕੋਈ ਮਜ਼ਾਰ ਵਿਜ਼ਿਟ ਕਰੋ, ਜੰਗਲਾਂ ਵਿੱਚ ਮਸ਼ਾਲਾਂ, ਕਹਿੰਦਾ ਜੰਗਲਾਂ ਵਿੱਚ ਮਸ਼ਾਲਾਂ, ਲਾਈਟਸ ਲੈਂਪਸ ਰੋਸ਼ਨ ਨੇ, ਦੀਵਿਆਂ ਉੱਤੇ ਮਜ਼ਾਰਾਂ ਉੱਤੇ ਦੀਵੇ ਬਲ ਰਹੇ ਨੇ, ਦਿਨ ਬਰਬਾਦ ਸਵਾਲਾਂ ਅੰਦਰ, ਰਾਤਾਂ ਵਿੱਚ ਜ਼ਵਾਲਾਂ। ਅਸਲ ਵਿੱਚ ਤੇ ਚਾਨਣ ਦੀ, ਰੋਸ਼ਨੀ ਦੀ ਜ਼ਰੂਰਤ, ਲੋੜ ਜ਼ਿੰਦਾ ਲੋਕਾਂ ਨੂੰ ਹੈ, ਕਬਰ ਵਾਲਿਆਂ ਨੂੰ ਨਹੀਂ ਹੈ। ਜੰਗਲ ਵਿੱਚ ਬੈਠੇ ਜੰਗਲੀ ਦਰਿੰਦਿਆਂ ਨੂੰ ਉਹਦੀ ਜ਼ਰੂਰਤ ਨਹੀਂ ਹੈ, ਸ਼ਹਿਰਾਂ ਵਿੱਚ ਰਹਿੰਦੇ, ਦਿਹਾਤਾਂ ਵਿੱਚ ਰਹਿੰਦੇ ਲੋਕਾਂ ਨੂੰ ਹੈ। ਲੇਕਿਨ ਅਸੀਂ ਇਸੇ ਤਰ੍ਹਾਂ ਸਵਾਲਾਂ ਵਿੱਚ ਦਿਨ ਬਰਬਾਦ ਕਰ ਰਹੇ ਹਾਂ ਔਰ ਰਾਤਾਂ ਬਰਬਾਦ ਕਰ ਰਹੇ ਹਾਂ। ਔਰ ਫੈਕਟ ਕੀ ਹੈ, ਹਾਲਾਤ ਕੀ ਨੇ, ਉਲਟ ਕੀ ਹੁੰਦਾ ਪਿਆ, ਸ਼ਹਿਰ ਦੇ ਚੌਕ ਖਬੀਸਾ ਮਲੇ, ਖਬੀਸ ਲੋਕ ਜਿਹੜੇ ਨੇ ਉਹ ਹਰ ਚੀਜ਼ ਉੱਤੇ ਕਾਬਜ਼ ਹੋਏ ਬੈਠੇ ਨੇ, ਤਈਬ ਵਿੱਚ ਮਲਾਲਾਂ। ਔਰ ਜਿਹੜੇ ਤਈਬ ਪਾਕ ਸਾਫ ਡਿਜ਼ਰਵਿੰਗ ਪੀਪਲ ਨੇ ਉਹ ਮਲਾਲ ਯਾਨੀ ਦੁੱਖ ਦਰਦ ਰੰਜੋ ਗਮ ਦਾ ਸ਼ਿਕਾਰ ਨੇ। ਬੇਮਾਨਵੀਅਤ ਦੀ ਤਹਿਰੀਕ ਜੀ, ਬੇਮਾਨਵੀਅਤ ਹੈ ਵੀ ਯੂਰਪ ਤੋਂ ਤਹਿਰੀਕ ਉੱਠੀ ਸੀ, ਕੁਝ ਅਰਸਾ ਰਹੀ ਲੇਕਿਨ ਮਾਰੂਫ ਨਹੀਂ ਹੋ ਸਕੀ, ਲੇਕਿਨ ਫਿਰ ਵੀ ਇਸ ਤਹਿਰੀਕ ਨੂੰ ਮੱਦੇਨਜ਼ਰ ਰੱਖ ਕੇ ਲੋਕਾਂ ਲਿਖਿਆ ਜ਼ਰੂਰ। ਔਰ ਇਹਦੇ ਪਸ ਮੰਜ਼ਰ ਵਿੱਚ ਸੈਕਿੰਡ ਵਰਲਡ ਵਾਰ ਔਰ ਹੀਰੋਸ਼ੀਮਾ ਨਾਗਾਸਾਕੀ ਦੀ ਤਬਾਹੀ ਦਾ ਮੰਜ਼ਰਨਾਮਾ ਹੈ। ਵੇਖੋ ਜ਼ਰਾ, ਜੀਣ ਲਈ ਯਤਨ, ਨਜ਼ਮ ਦਾ ਨਾਂ ਹੈ ਜੀਣ ਲਈ ਯਤਨ। ਤਹਿਰੀਕ ਕੀ ਸੀ, ਇਹਦਾ ਮਕਸਦ ਕੀ ਸੀ? ਤਹਿਰੀਕ ਦੇ ਪਸ ਮੰਜ਼ਰ ਵਿੱਚ ਦੋਨੋਂ ਆਲਮੀ ਜੰਗਾਂ ਭਾਰੋਂ ਹੋਣ ਵਾਲੀ ਤਬਾਹੀ ਬਰਬਾਦੀ ਤੇ ਦਹਿਸ਼ਤ, ਔਰ ਇਸ ਤਹਿਰੀਕ ਮੁਜਬ ਮੁਤਾਬਿਕ ਤਰੱਕੀ ਦਾ ਖਿਆਲ ਮੇਰਾ ਵਹਿਮ ਹੈ, ਕਿਉਂ ਜੇ ਇਨਸਾਨ ਨੇ ਜਿਹੜੀ ਤਰੱਕੀ ਕੀਤੀ ਹੈ ਉਹ ਆਪੇ ਹੀ ਉਹਦੇ ਗਲੇ ਦਾ ਫੰਦਾ ਬਣ ਗਈ। ਇਨਸਾਨ ਆਪ ਬਣਾਉਂਦਾ ਹੈ, ਆਪੇ ਹੀ ਢਾ ਦਿੰਦਾ, ਯਾਨੀ ਇਨਸਾਨੀ ਜ਼ਿੰਦਗੀ ਦਾ ਕੋਈ ਖਾਸ ਮਕਸਦ ਨਹੀਂ ਇਸ ਵਾਸਤੇ ਨਸ ਭਾਜੀ ਫਜ਼ੂਲ ਹੈ। ਮਸਲਨ ਐਟਮ ਬੰਬ ਬਣਾਇਆ ਗਿਆ ਔਰ ਇਨਸਾਨਾਂ ਉੱਤੇ ਸੁੱਟ ਦਿੱਤਾ, ਉਹਨੇ ਲੱਖਾਂ ਇਨਸਾਨਾਂ ਦੀ ਜਾਨ ਲੈ ਲਈ। ਲੋਕਾਂ ਦਾ ਖਿਆਲ ਸੀ ਕਿ ਤਰੱਕੀ ਬੁਨਿਆਦੀ ਤੌਰ ਤੇ ਇਹਦਾ ਕੋਈ ਫਾਇਦਾ ਨਹੀਂ, ਇਨਸਾਨ ਆਪਣੇ ਵਾਸਤੇ ਖੁਦ ਮੁਸੀਬਤਾਂ ਪੈਦਾ ਕਰ ਰਿਹਾ ਹੈ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਝ ਸ਼ਾਇਰਾਂ ਲਿਖਿਆ ਵੀ ਸੀ ਮਾਯੂਸੀ ਦੇ ਆਲਮ ਵਿੱਚ, ਜੀਣ ਲਈ ਯਤਨ। ਕਹਿੰਦਾ ਹੈ, ਦੁਨੀਆਂ ਦੇ ਵਿੱਚ ਜੀਣ ਲਈ ਵੀ ਰਹਿਣ ਲਈ ਵੀ ਕੀ ਕੁਝ ਕਰਨਾ ਪੈਂਦਾ ਹੈ, ਆਪਣੇ ਹੀ ਲਹੂ ਦੀਆਂ ਨਹਿਰਾਂ ਅੰਦਰ ਆਪੇ ਹੀ ਤਰਨਾ ਪੈਂਦਾ ਹੈ, ਆਪਣੇ ਹੀ ਲਹੂ ਦੀਆਂ ਨਹਿਰਾਂ। ਯਾਨੀ ਇਹ ਸੇਮ ਹੀਰੋਸ਼ੀਮਾ ਔਰ ਨਾਗਾਸਾਕੀ ਕਿ ਲੋਕਾਂ ਨੇ ਸਹੂਲਤ ਵਾਸਤੇ ਜਿਹੜੇ ਐਟਮੀ ਹਥਿਆਰ ਬਣਾਏ ਸੀ ਉਹਨਾਂ ਨੇ ਖੂਨ ਦੀਆਂ ਨਹਿਰਾਂ ਵਗਾ ਦਿੱਤੀਆਂ। ਅਸ਼ਰਫ ਅਲ ਮਖਲੂਕਾਤ, ਇਨਸਾਨ ਦੀਆਂ ਡੰਗਰਾਂ ਵਾਲੀਆਂ ਹਰਕਤਾਂ, ਨਜ਼ਮ ਬੜੀ ਖੂਬਸੂਰਤ ਹੈ ਜੀ। ਬੇਮਾਨਵੀਅਤ ਪਤਾ ਲੱਗਦੀ ਹੈ, ਸਾਨੂੰ ਅਹਿਸਾਸ ਹੁੰਦਾ ਹੈ ਕਿ ਸਾਡੇ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਸਿਵਾਏ ਖਾਣੇ ਤੋਂ। ਨਜ਼ਮ ਦਾ ਨਾਂ ਹੈ ਹੋਟਲ ਦਾ ਦਰਵਾਜ਼ਾ ਖੋਲ ਕੇ ਨਜ਼ਾਰਾ। ਤੁਸੀਂ ਹੋਟਲ ਦਾ ਦਰਵਾਜ਼ਾ ਖੋਲ ਕੇ ਬੁਫੇ ਡਿਨਰ ਵਾਸਤੇ ਚਲੇ ਜਾਓ, ਬੁਫੇ ਲੰਚ ਵਾਸਤੇ ਚਲੇ ਜਾਓ, ਜਾਂ ਵੈਸੇ ਕਿਸੇ ਸ਼ਾਦੀ ਵਿਆਹ ਦੇ ਫੰਕਸ਼ਨ ਉੱਤੇ ਚਲੇ ਜਾਓ, ਤੇ ਇਹ ਵਾਲੀ ਸਿਚੁਏਸ਼ਨ ਤੁਸੀਂ ਜ਼ਰੂਰ ਵੇਖੀ ਹੋਏਗੀ, ਚਾਹੇ ਜਿੰਨੀ ਮਰਜ਼ੀ ਮੁਅੱਜ਼ਬ ਗੈਦਰਿੰਗ ਕਿਉਂ ਨਾ ਹੋਏ। ਆਦਮ ਨਹੀਂ ਕੋਈ ਜਾਨਵਰ ਸਨ, ਰੋਟੀਆਂ ਖਾਈ ਜਾਂਦੇ ਸਨ, ਰੋਲਾ ਪਾਈ ਜਾਂਦੇ ਸਨ। ਕਹਿੰਦਾ ਆਦਮ ਤੇ ਨਹੀਂ ਸੀ ਲੱਗਦੇ, ਕੋਈ ਜਾਨਵਰ ਟਾਈਪ ਲੱਗ ਰਹੇ ਸੀ ਜਿਹੜੇ ਖਾਣਾ ਖੁੱਲਣ ਤੇ ਇਸ ਤਰ੍ਹਾਂ ਉਦਮ ਮਚਾਉਂਦੇ ਹੋਏ ਨਸੇ, ਜਿਸ ਤਰ੍ਹਾਂ ਰੋਲਾ ਪਾਉਂਦੇ ਹੋਏ ਨਸੇ ਕਿ ਉਹ ਇਨਸਾਨ ਨਹੀਂ ਬਲਕਿ ਜਾਨਵਰ ਲੱਗ ਰਹੇ ਸੀ। ਬਲਕਿ ਮੈਂ ਤਾਂ ਇਹ ਕਹਿੰਦਾ ਕਿ ਜਾਨਵਰਾਂ ਤੋਂ ਵੀ ਬਦਤਰ ਸੀ, ਕਿਉਂਕਿ ਜਾਨਵਰ ਅੱਗੇ ਖੁਰਲੀ ਵਿੱਚ ਪੱਠੇ ਪਾ ਦਿਓ ਤੇ ਉਹ ਬੜੇ ਸਕੂਨ ਨਾਲ ਖਾਣਾ ਸ਼ੁਰੂ ਕਰ ਦਿੰਦੇ ਨੇ। ਸ਼ਾਇਰੀ ਵਿੱਚ ਇਬਹਾਮ, ਇਬਹਾਮ ਕਹਿੰਦੇ ਨੇ ਇੰਬੀਗੁਇਟੀ ਨੂੰ, ਯਾਨੀ ਸਾਫ ਸਿੱਧੀ ਗੱਲ ਨਾ ਦੱਸਣਾ ਬਲਕਿ ਉਹਦੇ ਵਿੱਚ ਕੋਈ ਓਲਾ ਰੱਖ ਲੈਣਾ, ਕੋਈ ਪਰਦਾ ਰੱਖ ਲੈਣਾ, ਯਾਨੀ ਪੜ੍ਹਨ ਵਾਲੇ ਉੱਤੇ ਮਤਲਬ ਵਾਜ਼ਿਆ ਨਾ ਹੋਣਾ, ਉਹਨੂੰ ਇਬਹਾਮ ਕਹਿੰਦੇ ਨੇ। ਮੁਨੀਰ ਨਿਆਜ਼ੀ ਸਾਹਿਬ ਦੀਆਂ ਨਜ਼ਮਾਂ ਨੇ ਕੁਝ ਇਹਨਾਂ ਵਿੱਚੋਂ ਵੀ ਇਬਹਾਮ ਹੈ, ਯਾਨੀ ਨਜ਼ਮਾਂ ਦਾ ਕੋਈ ਵਾਜ਼ਿਆ ਮਤਲਬ ਸਮਝ ਨਹੀਂ ਆਉਂਦਾ, ਹਾਲਾਂਕਿ ਨਜ਼ਮਾਂ ਵਿੱਚ ਕੋਈ ਮੁਸ਼ਕਲ ਲਫ਼ਜ਼ ਯੂਜ਼ ਨਹੀਂ ਹੋਇਆ। ਮੈਂ ਤੁਹਾਡੇ ਸਾਹਮਣੇ ਪੜ੍ਹ ਦੇਣਾ ਮੁਸ਼ਕਲ ਲਫ਼ਜ਼ਾਂ ਦੇ ਮੀਨਿੰਗਸ ਦੱਸ ਦੇਣਾ, ਲੇਕਿਨ ਉਹ ਇਬਹਾਮ ਤੁਸੀਂ ਇਹਨਾਂ ਦੀਆਂ ਪਿਛਲੀਆਂ ਨਜ਼ਮਾਂ ਮੱਦੇਨਜ਼ਰ ਰੱਖ ਕੇ ਖੁਦ ਤਲਾਸ਼ ਕਰਨ ਦੀ ਕੋਸ਼ਿਸ਼ ਕਰਨਾ। ਬਰਬਰ ਜੰਗਲ, ਬਰਬਰ ਵੀ ਜੰਗਲ ਨੂੰ ਹੀ ਕਹਿੰਦੇ ਨੇ। ਦਸ਼ਤ ਸਮੁੰਦਰ, ਦਸ਼ਤ ਸਹਰਾ ਨੂੰ ਕਹਿੰਦੇ ਨੇ, ਸਮੁੰਦਰ ਸੋਚਾਂ ਵਿੱਚ ਪਹਾੜ। ਇਹ ਚਾਰ ਚੀਜ਼ਾਂ ਜਿਹੜੀਆਂ ਨੇ, ਚਾਰ ਚੁੱਪ ਚੀਜ਼ਾਂ ਜਿਹਦੇ ਤੋਂ ਮੁਨੀਰ ਨਿਆਜ਼ੀ ਸਾਹਿਬ ਨੇ ਨਜ਼ਮ ਲਿਖੀ ਔਰ ਕਿਤਾਬ ਦਾ ਵੀ ਨਾਂ ਰੱਖਿਆ, ਉਹ ਅਸਲ 'ਚ ਇਹੋ ਹੀ ਚਾਰ ਚੀਜ਼ਾਂ ਨੇ, ਜੰਗਲ, ਸਹਰਾ, ਸਮੁੰਦਰ ਤੇ ਪਹਾੜ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਮਾਦਾਤ ਕਹਿੰਦੇ ਨੇ, ਯਾਨੀ ਜਿਹੜੀਆਂ ਆਪਣੀ ਜਗ੍ਹਾ ਉੱਤੇ ਜਾਮਿਦ ਨੇ, ਸਾਕਿਨ ਨੇ, ਹਿਲ ਨਹੀਂ ਸਕਦੀਆਂ। ਜਿਹੜੇ ਸ਼ਹਿਰ ਦੇ ਕੋਲ ਹੈ ਹੋਵਣ ਉਸ ਨੂੰ ਦੇਣ ਬਿਗਾੜ,
ਜ਼ਾਹਿਰ ਹੈ ਸ਼ਹਿਰ ਦੇ ਵਿੱਚ ਤੇ ਆਬਾਦੀ ਹੈ, ਇਨਸਾਨੀ ਆਬਾਦੀ ਹੈ। ਅਗਰ ਸ਼ਹਿਰ ਵਿੱਚ ਇਹ ਚੀਜ਼ਾਂ ਹੋਣਗੀਆਂ ਤੇ ਫਿਰ ਉਹ ਸ਼ਹਿਰ ਨਹੀਂ ਹੋਏਗਾ, ਬਲਕਿ ਉਹ ਤੇ ਸ਼ਹਿਰ ਦੇ ਵਿਗਾੜ ਦਾ ਬਾਇਸ ਬਣੇਗਾ। ਅੰਦਰੋਂ ਪਾਗਲ ਕਰ ਦਿੰਦੀ ਹੈ ਇਹਨਾਂ ਦੀ ਗਰਮ ਹਵਾੜ, ਹਵਾੜ ਸਮੈਲ ਨੂੰ, ਬਦਬੂ ਨੂੰ ਕਹਿੰਦੇ ਨੇ। ਇਹਨਾਂ ਦੇ ਨੇੜੇ ਰਹਿਣ ਲਈ ਬੜੀ ਹਿੰਮਤ ਦੇ ਦਰਕਾਰ। ਯਾਨੀ ਜਿਹੜਾ ਬੰਦਾ ਇਹਨਾਂ ਚਾਰ ਚੁੱਪ ਚੀਜ਼ਾਂ ਦੇ ਕਰੀਬ ਰਹਿੰਦਾ ਹੈ, ਉਹ ਬੜਾ ਬਾ ਹਿੰਮਤ ਬੰਦਾ ਹੁੰਦਾ। ਇਹਨਾਂ ਦੀ ਚੁੱਪ ਦੀ ਹੈਬਤ ਦਾ ਕੋਈ ਝੱਲ ਨਾ ਸਕਦਾ ਭਾਰ। ਤੁਸੀਂ ਵੇਖ ਲਵੋ, ਤੁਸੀਂ ਆਬਜ਼ਰਵ ਕਰ ਲਵੋ, ਤੁਸੀਂ ਜਿੰਨੇ ਮਰਜ਼ੀ ਨੇਚਰ ਲਵਰ ਹੋ, ਤੁਸੀਂ ਕੁਝ ਅਰਸੇ ਵਾਸਤੇ ਕਿਸੇ ਜੰਗਲ ਵਿੱਚ ਚਲੇ ਜਾਓ, ਕਿਸੇ ਸਹਿਰਾ ਵਿੱਚ ਵਿਜ਼ਿਟ ਕਰਨ ਚਲੇ ਜਾਓ, ਕਿਸੇ ਪਹਾੜੀ ਹਿਲ ਸਟੇਸ਼ਨ ਤੇ ਚਲੇ ਜਾਓ, ਤੁਸੀਂ ਸਮੁੰਦਰ ਤੇ ਚਲੇ ਜਾਓ, ਲੇਕਿਨ ਸਾਡੇ ਮਿਜ਼ਾਜ ਐਸੇ ਨੇ ਕਿ ਅਸੀਂ ਉੱਥੇ ਜ਼ਿਆਦਾ ਦੇਰ ਸਰਵਾਈਵ ਨਹੀਂ ਕਰ ਸਕਦੇ। ਸਾਨੂੰ 2-4 ਘੰਟੇ, 6 ਘੰਟੇ, 10 ਘੰਟੇ, 2 ਦਿਨ, 4 ਦਿਨ, ਤੇ ਉਹ ਪਹਾੜੀ ਇਲਾਕਾ ਬੜਾ ਖੂਬਸੂਰਤ ਲੱਗੇਗਾ, ਲੇਕਿਨ ਉਸ ਤੋਂ ਬਾਅਦ ਸਾਨੂੰ ਦਹਿਸ਼ਤ ਮਹਿਸੂਸ ਹੋਣਾ ਸ਼ੁਰੂ ਹੋ ਜਾਏਗੀ। ਕਿਉਂ? ਕਿਉਂਕਿ ਅਸੀਂ ਉਸ ਸੈਟਅਪ ਦੇ, ਉਸ ਮਾਹੌਲ ਦੇ ਆਦੀ ਨਹੀਂ ਹੈ। ਬਰਕਸੇ ਦੇ ਜਿਹੜੇ ਉੱਥੇ ਰਹਿ ਰਹੇ ਹੁੰਦੇ ਨੇ, ਉਹ ਬੜੀ ਸਹੂਲਤ ਨਾਲ ਉੱਥੇ ਰਹਿੰਦੇ ਨੇ। ਇੱਟਾਂ ਦਾ ਇੱਕ ਉੱਚਾ ਟਿੱਬਾ, ਬੰਦ ਮਕਾਨਾਂ ਵਰਗਾ, ਕਿਤੇ ਕਿਤੇ ਕੋਈ ਦੀਵਾ ਬਲਦਾ, ਗੋਰਿਸਤਾਨਾਂ ਵਰਗਾ। ਗੋਰਿਸਤਾਨਾਂ ਵਰਗਾ ਯਾਨੀ ਗੋਰਾ ਤੋਂ ਦੱਸਿਆ ਸੀ ਕ੍ਰਿਸਚਨ ਦਾ ਕਬਰਿਸਤਾਨ। ਰਸਤੇ ਵਿੱਚ ਇੱਕ ਉਜਾੜ ਸ਼ਹਿਰ, ਇਸ ਨਜ਼ਮ ਦਾ ਨਾਂ ਹੈ, ਔਰ ਇਹ 2 ਹੀ ਮਿਸਰਿਆਂ ਦੀ ਨਜ਼ਮ ਹੈ। ਸ਼ਹਿਰੀ ਸਕਾਫਤ ਦਾ ਬਿਆਨ ਬੜੀ ਖੂਬਸੂਰਤ ਜੀ, ਸ਼ਹਿਰਾਂ ਦੀ ਕੰਜਸਟਡ ਲਾਈਫ ਜਿਹੜੀ ਹੈ, ਜਿਹੜਾ ਮਤਲਬ ਗੁੰਜਾਨ ਆਬਾਦੀ ਹੈ ਸ਼ਹਿਰਾਂ ਦੀ, ਜਿੱਥੇ ਟੁਰਨ ਵਾਸਤੇ ਕੋਈ ਓਪਨ ਏਰੀਆਜ਼ ਨਹੀਂ ਹੈ, ਕੋਈ ਪਾਰਕਸ ਨਹੀਂ ਹੈ, ਕੋਈ ਮਤਲਬ ਸੜਕਾਂ ਰੋਡਸ ਜਿਹੜੀਆਂ ਨੇ ਉਹ ਪੋਲੂਟਡ ਨੇ, ਕੁੱਲ ਕੋਈ ਐਸੀ ਅੱਛਾ ਸਾਫ਼ ਐਟਮੋਸਫੇਅਰ ਫਰਾਹਮ ਨਹੀਂ ਹੈ। ਔਰ ਫਿਰ ਜਿਹੜੀਆਂ ਸਕੀਮਸ, ਸੁਸਾਇਟੀਜ਼, ਗਲੀਆਂ ਮੁਹੱਲੇ ਆਬਾਦ ਨੇ, ਉਹ ਇਸ ਕਦਰ ਤੰਗ ਨੇ ਕਿ ਘਰ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਨੇ। ਤੁਸੀਂ ਇਛਰਾ ਚਲੇ ਜਾਓ, ਤੁਸੀਂ ਇਹ ਮਜ਼ੰਗ ਚਲੇ ਜਾਓ, ਤੁਸੀਂ ਅੰਦਰੂਨ ਵਰਲਡ ਸਿਟੀ ਜਾ ਕੇ ਵੇਖੋ, ਤੇ ਇਸ ਤਰ੍ਹਾਂ ਦੇ ਅੱਧੇ ਅੱਧੇ ਮਰਲੇ ਦੇ, ਪੌਣੇ ਪੌਣੇ ਮਰਲੇ ਦੇ 4-4 ਮੰਜ਼ਿਲਾ ਘਰ ਤੁਹਾਨੂੰ ਮਿਲਣਗੇ। ਔਰ ਗਲੀਆਂ 4 ਫੁੱਟ, 3 ਫੁੱਟ, ਜਿਹਨਾਂ ਵਿੱਚੋਂ 2 ਬੰਦੇ ਬਯਕ ਵਕਤ ਨਹੀਂ ਗੁਜ਼ਰ ਸਕਦੇ। ਮੁਨੀਰ ਨਿਆਜ਼ੀ ਸਾਹਿਬ ਨੇ ਉਹ ਨਕਸ਼ਾ ਇਸ ਨਜ਼ਮ ਵਿੱਚ ਪੇਸ਼ ਕੀਤਾ ਹੈ, ਸ਼ਹਿਰ ਦੇ ਮਕਾਨ, ਨਜ਼ਮ ਦਾ ਨਾਂ ਹੈ। ਆਪਣੇ ਹੀ ਡਰ ਤੋਂ ਜੁੜੇ ਹੋਏ ਨੇ ਇੱਕ ਦੂਜੇ ਦੇ ਨਾਲ, ਬਸ ਇਹ ਕੁੱਲ ਨਜ਼ਮ ਹੈ। ਆਪਣੇ ਹੀ ਡਰ ਤੋਂ ਜੁੜੇ ਹੋਏ ਨੇ ਇੱਕ ਦੂਜੇ ਦੇ ਨਾਲ, ਸ਼ਹਿਰੀ ਸਕਾਫਤ ਦਾ ਬੜਾ ਖੂਬਸੂਰਤ ਬਿਆਨ ਹੈ। ਇੱਕ ਬੜਾ ਪੁਰਾਣਾ ਖੌਫ, ਉਸ ਵੇਲੇ ਵੀ ਜਦੋਂ ਇਹ ਸਾਰੇ ਪੱਕੇ ਘਰ ਨਹੀਂ ਹੁੰਦੇ ਸਨ, ਰਾਹਾਂ 'ਚ ਫਿਰਦੀ ਮੌਤ ਦੇ ਇੰਨੇ ਬਹੁਤੇ ਡਰ ਨਹੀਂ ਹੁੰਦੇ ਸਨ, ਲੋਕ ਅਸਮਾਨਾਂ ਦੀ ਚੁੱਪ ਤੋਂ ਡਰ ਕੇ ਇੰਝ ਹੀ ਰੌਲਾ ਪਾਉਂਦੇ ਸਨ, ਇਕੱਲਿਆਂ ਰਹਿਣ ਤੋਂ ਉਹ ਵੀ ਸਾਰੇ ਸਾਡੇ ਹੀ ਵਾਂਗ ਘਬਰਾਉਂਦੇ ਸਨ। ਇਸੇ ਤਰ੍ਹਾਂ ਜੀ ਮੁਨੀਰ ਨਿਆਜ਼ੀ ਦੀ ਤੀਸਰੀ ਨਜ਼ਮ ਹੈ ਇੱਕ ਉਜਾੜ ਸ਼ਹਿਰ। ਅਗਰ ਇਹ ਤੁਹਾਨੂੰ ਸੂਟੇਬਲ ਲੱਗੇ ਤੇ ਇਹ ਲਿਖ ਲੈਣਾ, ਤੁਸੀਂ ਕੋਈ ਇੱਕ ਮਿਸਾਲ ਲਿਖਣੀ ਹੈ। ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਰੇ ਮਜਮੂਆਂ ਵਿੱਚੋਂ ਇੱਕ ਇੱਕ ਮਿਸਾਲ ਤੁਹਾਨੂੰ ਦੇ ਸਕਾਂ। ਸਾਰੇ ਲੋਕੀ ਟੁਰ ਗਏ, ਲੈ ਗਈ ਨਾਲ ਕਜ਼ਾ। ਇਹ ਇਹਦਾ ਪਸ ਮੰਜ਼ਰ ਜਿਹੜਾ ਹੈ ਉਹ ਮਾਈਗ੍ਰੇਸ਼ਨ ਹੈ, ਹਿਜਰਤ, ਪਾਰਟੀਸ਼ਨ ਔਰ ਹਿਜਰਤ। ਕਿਉਂਕਿ ਉਹ ਲੋਕ ਜਿਹੜੇ ਨਸਲ ਦਰ ਨਸਲ ਪੁਸ਼ਤਾਂ ਬੱਧੀ ਪਿੰਡਾਂ ਵਿੱਚ, ਇਲਾਕਿਆਂ ਵਿੱਚ, ਆਪਣੇ ਘਰਾਂ ਵਿੱਚ ਰਹਿ ਰਹੇ ਸੀ, 47 ਵੇਲੇ ਜਿਸ ਵੇਲੇ ਉਹਨਾਂ ਨੂੰ ਉਹ ਘਰ ਬਾਹਰ, ਉਹ ਸੈਟਅਪ ਛੱਡ ਕੇ ਆਉਣਾ ਪਿਆ, ਅਤੇ ਉਹਨਾਂ ਨੂੰ ਯਕੀਨ ਹੀ ਨਾ ਆਇਆ। ਉਹ ਸਾਰਾ ਕੁਝ ਉਹਨਾਂ ਦੀ ਸ਼ਖਸੀਅਤ ਉੱਤੇ, ਇਹ ਵੇਖੋ ਮੁਨੀਰ ਨਿਆਜ਼ੀ ਦਾ ਤਾਲੁਕ 4 ਸ਼ਹਿਰਾਂ, ਹੁਸ਼ਿਆਰਪੁਰ ਜਿੱਥੇ ਉਹਦੀ ਪੈਦਾਇਸ਼, ਸ੍ਰੀਨਗਰ ਜਿੱਥੇ ਉਹਨੇ ਜ਼ਿੰਦਗੀ ਦਾ ਕੁਝ ਹਿੱਸਾ ਔਰ ਮੈਚੋਰ ਲਾਈਫ ਵਾਲਾ ਹਿੱਸਾ ਗੁਜ਼ਾਰਿਆ, ਸਾਹੀਵਾਲ ਔਰ ਲਾਹੌਰ। ਉਹਨਾਂ ਨੂੰ ਕਿਵੇਂ ਪਾਕਿਸਤਾਨ ਮਗਰੋਂ ਆਪਣੀ ਜੰਮਣ ਬੋਏ ਛੱਡ ਕੇ ਆਉਣਾ ਪਿਆ, ਯਾਨੀ ਜਾਏ ਪੈਦਾਇਸ਼। ਇਹ ਅਸਰ ਉਹਨਾਂ ਦੀ ਜ਼ਿੰਦਗੀ ਦਾ ਬੜਾ ਗੂੜਾ ਹੋਇਆ, ਕਿਉਂਕਿ ਹਰ ਬੰਦਾ ਆਪਣੀ ਜੰਮ ਪਲ ਦੀ ਥਾਂ ਨਾਲ, ਆਪਣੀ ਜਨਮ ਭੂਮੀ ਜਿਹੜੀ ਹੈ ਹਰ ਬੰਦੇ ਨੂੰ ਬੜੀ ਪਿਆਰੀ ਹੁੰਦੀ ਹੈ। ਨਜ਼ਮ ਇੱਕ ਉਜਾੜ ਸ਼ਹਿਰ ਨੂੰ ਹਿਜਰਤ ਨਾਲ ਰਲਾ ਕੇ ਪੜ੍ਹੀਏ ਤਾਂ ਇੰਝ ਲੱਗਦਾ ਜਿਵੇਂ ਮੁਨੀਰ ਨਿਆਜ਼ੀ ਸਾਹਿਬ ਆਪਣੀ ਉਸੇ ਹੀ ਵਾਰਦਾਤ ਨੂੰ ਇਸ ਨਜ਼ਮ ਵਿੱਚ ਬਿਆਨ ਕਰ ਰਹੇ ਨੇ, ਜਿਹੜੇ ਉਹ ਆਪਣੇ ਘਰ ਬਾਰ ਉਹ ਆਪਣਾ ਸੈਟਅਪ ਛੱਡ ਕੇ ਸਾਰੇ ਇੱਥੇ ਆਏ ਸੀ। ਸਾਰੇ ਲੋਕੀ ਟੁਰ ਗਏ, ਲੈ ਗਈ ਨਾਲ ਕਜ਼ਾ। ਕਜ਼ਾ ਮੌਤ ਨੂੰ ਕਹਿੰਦੇ ਨੇ, ਲੇਕਿਨ ਇੱਥੇ ਤਕਦੀਰ ਦੇ ਮਾਇਨੇ ਵਿੱਚ ਵੀ ਯੂਜ਼ ਹੁੰਦਾ ਹੈ। ਗਲੀਆਂ ਹੋ ਕੇ ਭਰਦੀਆਂ, ਰੋਂਦੀ ਫੇਰੇ ਹਵਾ। ਗਲੀਆਂ ਵੀਰਾਨ ਹੋ ਕੇ ਭਰ ਰਹੀਆਂ ਨੇ, ਯਾਨੀ ਰੋ ਰਹੀਆਂ ਨੇ, ਹਵਾ ਰੋ ਰਹੀ ਹੈ। ਕੰਧਾਂ ਸੁੰਜ ਮਸੁੰਜੀਆਂ, ਕੋਠੇ ਵਾਂਗ ਬਲਾ। ਵੀਰਾਨ ਸੁੰਜ ਮਸੁੰਜੀਆਂ, ਵੀਰਾਨ ਕੰਧਾਂ ਔਰ ਕੋਠੇ, ਇਸ ਤਰ੍ਹਾਂ ਯਾਨੀ ਖਾਲੀ ਕੋਠੇ, ਬਲਾ ਦਾ ਮੰਜ਼ਰਨਾਮਾ ਪੇਸ਼ ਕਰ ਰਹੇ ਨੇ। ਕੂਕਾਂ ਦੇਣ ਹਵੇਲੀਆਂ, ਸਾਡੇ ਵੱਲ ਨਾ ਆ। ਉਜੜੇ ਪਏ ਮੈਦਾਨ ਵਿੱਚ ਬਾਦਸ਼ਾਹਾਂ ਦੇ ਰੱਥ, ਕਬਰਾਂ ਦੇ ਵਿੱਚ ਸੌ ਗਏ ਮਹਿੰਦੀਆਂ ਵਾਲੇ ਹੱਥ। ਇਹ ਜਿਹੜਾ ਹੈ ਨਾ, ਉਜੜੇ ਪਏ ਮੈਦਾਨ ਵਿੱਚ ਬਾਦਸ਼ਾਹਾਂ ਦੇ ਰੱਥ,
ਇਹ ਸਾਰਾ ਪਾਰਟੀਸ਼ਨ ਦੇ ਦੌਰਾਨ ਜਿਹੜੇ ਹਵੇਲੀਆਂ ਔਰ ਘਰ ਬਾਰ ਔਰ ਸ਼ਹਿਰਾਂ ਦੇ ਸ਼ਹਿਰ ਔਰ ਪਿੰਡਾਂ ਦੇ ਪਿੰਡ ਜਿਹੜੇ ਵੀਰਾਨ ਹੋ ਗਏ, ਉਧਰ ਇਸ਼ਾਰਾ ਹੈ। ਔਰ ਕਬਰਾਂ ਦੇ ਵਿੱਚ ਸੌਂ ਗਏ ਮਹਿੰਦੀਆਂ ਵਾਲੇ ਹੱਥ, ਜਿਹੜੀਆਂ ਔਰਤਾਂ ਦੀ ਮਤਲਬ ਜ਼ਿਲਤ ਹੋਈ, ਰਸਵਾਈ ਹੋਈ, ਜ਼ਿਆਦਤੀਆਂ ਹੋਈਆਂ, ਉਸ ਪਾਸੇ ਇਸ਼ਾਰਾ ਹੈ। ਅੱਛਾ ਜੀ, ਅੱਗੇ ਫਿਰ ਉਹੀ ਸੇਮ ਹੈ, ਗਜ਼ਲ ਦੇ ਸ਼ੇਰ ਨੇ। ਵੈਸੇ ਇਹਨੂੰ ਤੁਸੀਂ ਬੇਸ਼ੱਕ ਨਾ ਲਿਖਣਾ, ਗਜ਼ਲ ਅਸਲ 'ਚ ਨਹੀਂ ਹੈ, ਮੈਂ ਵੈਸੇ ਲਿਖ ਦਿੱਤੇ ਸੀ ਕਿਉਂਕਿ ਮੋਸਟ ਰੈਲੀਵੈਂਟ ਸ਼ੇਰ ਸੀ ਗਜ਼ਲ ਦੇ ਉਹਦੇ ਨਾਲ ਉਸ ਪੁਆਇੰਟ ਨਾਲ, ਲੇਕਿਨ ਵਿੱਚ ਨਹੀਂ ਲਿਖਣੇ। ਜਿਹੜੇ ਆਪਣੇ ਜੇ ਕੁਝ ਲੱਗਦੇ ਸਨ, ਹੁਣ ਉਹਨਾਂ ਦੇ ਨਕਸ਼ੇ ਵੀ ਯਾਦ ਨਹੀਂ ਰਹੇ, ਜਿਹਨਾਂ ਘਰਾਂ 'ਚ ਉਮਰਾਂ ਬੀਤੀਆਂ ਸਨ ਉਹਨਾਂ ਘਰਾਂ ਦੇ ਰਸਤੇ ਵੀ ਯਾਦ ਨਹੀਂ ਰਹੇ, ਭੁੱਲ ਗਏ ਉਹ ਮੁਖੜੇ ਖਾਬ ਵਰਗੇ, ਕੋਈ ਗੱਲ ਨਹੀਂ ਯਾਦ ਉਹਨਾਂ ਦਿਲਬਰਾਂ ਦੀ, ਕਦੀ ਬਾਰੀਆਂ ਵਿੱਚ ਕਦੀ ਮਹਿਫਲਾਂ ਵਿੱਚ ਉਹਨਾਂ ਅੱਖਾਂ ਦੇ ਜਲਵੇ ਵੀ ਯਾਦ ਨਹੀਂ ਰਹੇ। ਇਹਦੇ 'ਚ ਜ਼ਰਾ ਸਿੱਧਾ ਸਾਦਾ ਅੰਦਾਜ਼ ਹੈ ਕਿਉਂਕਿ ਗਜ਼ਲ ਹੈ, ਅਤੇ ਨਜ਼ਮ ਵਿੱਚ ਉਹਨੇ ਆਪਣੇ ਜਿਹੜੀ ਉਹ ਇੱਕ ਹੈ ਵੇ ਜਦੀਦ ਮਾਡਰਨਿਜ਼ਮ ਵਾਲਾ ਉਹ ਵਾਲਾ ਅਸਲੂਬ ਔਰ ਸਟਾਈਲ ਲੈ ਕੇ ਚੱਲਿਆ ਹੈ। ਇਕਲਾਪਾ, ਲੋਨਲੀਨੈਸ, ਤਨਹਾਈ, ਇਕੱਲਾਪਨ, ਲਫਜ਼ੀ ਮਤਲਬ ਤਾਂ ਇਹਦਾ ਇਹੋ ਹੀ ਹੈ, ਲੇਕਿਨ ਐਜ਼ ਏ ਟਰਮ ਅਗਰ ਵੇਖਿਆ ਜਾਏ ਤੇ ਲੋਨਲੀਨੈਸ, ਤਨਹਾਈ, ਇਕਲਾਪੇ ਤੋਂ ਮੁਰਾਦ ਹੈ ਵੇ ਲਾਹੌਰ ਸਿਟੀ ਹੈ, ਜਿਵੇਂ 1.5-2 ਕਰੋੜ ਦੇ ਕਰੀਬ ਇਹਦੀ ਆਬਾਦੀ ਹੈ, ਕਰਾਚੀ ਹੈ। ਦੁਨੀਆ ਦੇ ਜਿੰਨੇ ਵੀ ਵੱਡੇ ਸ਼ਹਿਰ ਨੇ ਇਨਸਾਨਾਂ ਦੀ ਬਹੁਤਾਤ ਹੈ, ਕਰੋੜਾਂ ਦੇ ਹਿਸਾਬ ਇਨਸਾਨ ਮੌਜੂਦ ਨੇ, ਲੇਕਿਨ ਫਿਰ ਵੀ ਹਰ ਬੰਦਾ ਇਕੱਲਾ ਹੈ। ਕੀ ਵਜ੍ਹਾ ਹੈ? ਕਿਉਂਕਿ ਹਰ ਕੋਈ ਆਪਣੇ ਆਪ ਵਿੱਚ ਮਹਦੂਦ ਹੈ, ਹਰ ਕਿਸੇ ਨੂੰ ਆਪਣੇ ਮਫਾਦਾਤ ਅਜ਼ੀਜ਼ ਨੇ, ਕੋਈ ਕਿਸੇ ਦੂਸਰੇ ਦੀ ਖਬਰ ਨਹੀਂ ਲੈਂਦਾ, ਕੋਈ ਕਿਸੇ ਦੂਸਰੇ ਦੀ ਸਾਰ ਨਹੀਂ ਲੈਂਦਾ। ਇਸੇ ਹੀ ਸੈਂਸ ਵਿੱਚ ਲੋਨਲੀਨੈਸ, ਯਾਨੀ ਬੰਦਾ ਆਪਣੀ ਜ਼ਾਤ ਵਿੱਚ ਹੀ ਗੁੰਮ ਹੋ ਕੇ ਰਹਿ ਗਿਆ ਹੈ। ਮੁਨੀਰ ਨਿਆਜ਼ੀ ਸਾਹਿਬ ਨੇ ਇਸ ਤਰ੍ਹਾਂ ਦੇ ਬੰਦੇ ਵਾਸਤੇ, ਜਿਹੜਾ ਜਿਹੜਾ ਬੰਦਾ ਬੰਦਿਆਂ ਦੇ ਜੰਗਲਾਂ ਵਿੱਚ ਰਹਿ ਰਿਹਾ ਹੈ, ਬੰਦਿਆਂ ਦੇ ਹਜੂਮ ਵਿੱਚ ਰਹਿ ਰਿਹਾ ਹੈ, ਲੇਕਿਨ ਇਕੱਲਾ ਹੈ, ਉਸ ਤਰ੍ਹਾਂ ਦਾ ਬੰਦਾ ਫਿਰ ਕੀ ਕਰਦਾ ਹੈ? ਉਸ ਹਜੂਮ ਤੋਂ ਨਿਕਲ ਕੇ ਕਿਤੇ ਹੋਰ ਜਾ ਕੇ ਪਨਾਹ ਲੈਣ ਦੀ ਸੋਚਦਾ ਹੈ। ਮੁਲਾਇਜ਼ਾ ਕਰੋ ਨਜ਼ਮ ਕਿਸੇ ਦਿਨ, ਯਾਰ ਮੇਰੇ ਭਲਾ ਕੌਣ ਨੇ ਇੱਥੇ, ਬਹਿਰ ਜ਼ਮੀਨ ਪਹਾੜ। ਕਹਿੰਦਾ ਮੇਰੇ ਵਰਗੇ ਇਨਸਾਨ ਤੇ ਮੇਰੇ ਯਾਰ ਨਹੀਂ ਬਣੇ, ਤੇ ਮੈਂ ਹੁਣ ਨੇਚਰ ਲਵਰ ਬਣ ਗਿਆ ਵਾਂ, ਔਰ ਮੈਂ ਬਹਿਰ ਸਮੁੰਦਰ ਨਾਲ, ਜ਼ਮੀਨ ਨਾਲ ਤੇ ਪਹਾੜਾਂ ਨਾਲ ਦੋਸਤੀ ਬਣਾ ਲਈ ਹੈ। ਅਸਾਂ ਕਿਸੇ ਦਿਨ ਮਿਲ ਕੇ ਸਾਰੇ ਕਰਾਂਗੇ ਉਹ ਯਲਗਾਰ। ਕਹਿੰਦਾ ਅਸੀਂ ਕਿਸੇ ਦਿਨ ਸਾਰੇ ਮਿਲ ਕੇ ਐਸਾ ਹੱਲਾ ਬੋਲਾਂਗੇ, ਐਸੀ ਯਲਗਾਰ ਕਰਾਂਗੇ, ਸਾਡੇ ਹੀ ਵਰਗਾ ਚੁੱਪ ਅਸਮਾਨ ਵੀ ਜਾਏਗਾ ਸਾਥੋਂ ਹਾਰ, ਵਾਂਗ ਵਰੋਲਿਆਂ ਉੱਡਦਾ ਫਿਰੇਗਾ, ਦਿਆਂਗੇ ਐਸੀ ਆਵਾਜ਼। ਵਰੋਲਾ, ਹਵਾ, ਵਰੋਲਾ ਹੈਰੀਕੇਨ ਜਿਹੜਾ ਹੁੰਦਾ ਹੈ, ਕੀ ਗਰਦਾਬ ਜਿਹਾ ਜਿਹਨੂੰ ਕਹਿੰਦੇ ਨੇ, ਉਹ ਜਿਹੜਾ ਆਪਣੀ ਰੇਂਜ ਵਿੱਚ ਆਉਣ ਵਾਲੀ ਹਰ ਸ਼ੈ ਨੂੰ ਲਪੇਟ ਕੇ ਲੈ ਜਾਂਦਾ ਹੈ, ਗੋਲ ਗੋਲ, ਗਰਦਾਬ ਉਰਦੂ 'ਚ ਕਹਿੰਦੇ ਨੇ ਉਹਨੂੰ, ਪੰਜਾਬੀ 'ਚ ਹਵਾ ਵਰੋਲਾ ਕਹਿੰਦੇ ਨੇ। ਲਾ ਕੇ ਰੱਖ ਦਿਆਂਗੇ ਉਸਦੀ ਸਰਦਾਰੀ ਦਾ ਤਾਜ। ਕਹਿੰਦਾ ਅਸੀਂ ਕਿਸੇ ਦਿਨ ਐਸਾ ਹੀ ਯਲਗਾਰ ਕਰਾਂਗੇ ਕਿ ਅਸੀਂ ਹਰ ਕਿਸੇ ਨੂੰ ਸ਼ਿਕਸਤ ਦੇ ਕੇ ਆਪਣੀ ਸਰਦਾਰੀ ਕਾਇਮ ਕਰ ਦੇਵਾਂਗੇ। ਨਰਕਸੀਅਤ ਪਸੰਦੀ ਕੀ ਹੁੰਦੀ ਹੈ ਜੀ? ਐਸੀ ਸ਼ਖਸੀਅਤ, ਐਸੀ ਪਰਸਨੈਲਿਟੀ, ਮੁਨੀਰ ਨਿਆਜ਼ੀ ਨਰਕਸੀਅਤ ਪਸੰਦ ਸ਼ਾਇਰ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਜਿਹੜੀ ਖੁਦ ਉੱਤੇ ਆਸ਼ਿਕ ਹੋਏ, ਜਿਹੜੇ ਆਪਣੇ ਆਪ ਨੂੰ ਹਰਫੇ ਕੁੱਲ ਸਮਝਦੀ ਹੋਏ, ਮੈਂ, ਈਗੋ ਜਾਂ ਗਰੂਰ, ਨਰਕਸੀਅਤ ਪਸੰਦੀ ਦੀਆਂ ਮਿਸਾਲਾਂ ਨੇ। ਵੇਖੋ ਜ਼ਰਾ, ਨਜ਼ਮ ਅਗਰ ਅਗਰ ਨਰਕਸੀਅਤ ਪਸੰਦੀ ਦੀਆਂ ਦੋ ਕਿਸਮਾਂ ਨੇ, ਅਗਰ ਤਾਂ ਨਰਕਸੀਅਤ ਪਸੰਦੀ ਜ਼ਾਤ ਦੇ ਹੱਦ ਤੱਕ ਹੈ ਤਾਂ ਬੇਕਾਰ ਸ਼ਾਇਰ ਹੈ, ਲੇਕਿਨ ਅਗਰ ਨਰਗਸੀਅਤ ਪਸੰਦੀ ਮਿਨ ਹੈ ਸੁਲ ਕੌਮ, ਇਨਫਰਾਦੀ ਔਰ ਮਜਮੂਈ ਹੈਸੀਅਤ ਦੇ ਤੌਰ ਤੇ ਹੋਏ, ਤੇ ਫਿਰ ਕਾਰਾਮਦ ਚੀਜ਼ ਹੈ। ਪਹਿਲੀ ਵੇਖੋ, ਹੋਰ ਅੱਗੇ ਜਾਣ ਦੀ ਹੈ, ਚਾਹਵਾਂ ਜੇ ਤੇ ਬੰਦ ਵੀ ਕਰਦੇ ਹਾਂ ਮੈਂ ਇਹ ਤਮਾਸ਼ਾ ਦੁਨੀਆ ਦਾ। ਇਹਨੂੰ ਨਰਗਸੀਅਤ ਪਸੰਦੀ ਕਹਿੰਦੇ ਨੇ, ਮਤਲਬ ਇਨਸਾਨ ਦੀ ਕੀ ਔਕਾਤ ਹੈ, ਮੇਰੀ ਕੀ ਔਕਾਤ ਹੈ ਕਿ ਮੈਂ ਦੁਨੀਆ ਦਾ ਸਿਸਟਮ ਰੋਕ ਦਿਆਂ? ਹੈ ਕਦੀ ਇੰਜ ਹੋਇਆ ਕਿਸੇ ਇੱਕ ਬੰਦੇ ਦੇ ਮਰਨ ਨਾਲ ਕਦੀ ਸਿਸਟਮ ਰੁਕਿਆ ਹੈ ਦੁਨੀਆ ਦਾ? ਤੇ ਦੁਨੀਆ ਦਾ ਸਾਡਾ ਕੁਰਾ ਅਰਥ ਜਿਹਨੂੰ ਅਸੀਂ ਕਹਿੰਦੇ ਹਾਂ, ਕੁਝ ਵੀ ਨਹੀਂ ਇਹਦੀ ਹੈਸੀਅਤ, ਪੂਰੀ ਕਾਇਨਾਤ ਦਾ ਸਿਸਟਮ ਚੱਲਦਾ ਪਿਆ। ਉਹ ਕਹਿੰਦਾ ਚਾਹਵਾਂ, ਅਗਰ ਮੈਂ ਚਾਹੂੰ ਤੋ, ਚਾਹ ਹੀ ਸਕਦਾ ਇਨਸਾਨ, ਕਰ ਨਹੀਂ ਕੋਈ ਸਕਦਾ। ਮੈਂ ਤਮਾਸ਼ਾ ਦੁਨੀਆ ਦਾ, ਮੈਂ ਦੁਨੀਆ ਦਾ ਸਾਰਾ ਤਮਾਸ਼ਾ ਰੋਕ ਦਿਆਂ, ਬੰਦ ਕਰ ਦਿਆਂ। ਦੇਖੋ ਕਿੰਨੀ ਵੱਡੀ ਔਰ ਕਿੰਨੀ ਬਚਗਾਨਾ ਜਿਹੀ ਗੱਲ ਹੈ। ਖੋ ਲਵਾਂ ਹੱਥ ਦਾ ਇੱਕ ਇਸ਼ਾਰਾ ਕਰਕੇ, ਖੋ ਲਵਾਂ ਹਾਸਾ ਦੁਨੀਆ ਦਾ, ਇਹ ਵੀ ਇੰਪੋਸੀਬਲ ਹੈ। ਪਰ ਮੈਂ ਤੇ ਅਜੇ ਅੰਤ ਨਹੀਂ ਵੇਖਿਆ, ਹੋਣ ਦੇ ਡੂੰਘੇ ਰਾਜ਼ਾਂ ਦਾ। ਤੀਸਰੇ ਵਿੱਚ ਉਹਨੂੰ ਮੱਤ ਆ ਜਾਂਦੀ ਹੈ, ਕਹਿੰਦਾ ਇਨਸਾਨ ਕਰਨਾ ਤੇ ਬਹੁਤ ਕੁਝ ਚਾਹੁੰਦਾ ਹੈ, ਲੇਕਿਨ ਕਰ ਕੁਝ ਨਹੀਂ ਸਕਿਆ। ਹੋਣ ਦੇ ਡੂੰਘੇ ਰਾਜ਼, ਹੋਣ ਤੋਂ ਮੁਰਾਦ ਤਕਦੀਰ, ਮੁਕੱਦਰ, ਕਿਸਮਤ।
या इन्हों तुसी सुपर पावर भी कह सकते हो कि होनी, यानी ऐसी सुपर पावर है, मैनू ते उहदे राज़ां दी खबर ही नहीं है, मेरी की औकात है। जड़े राज या जड़े सिस्टम उन्हें चलाए हुए ने, कहिंदा मैं उन्हां नू रोक नहीं सकता। अच्छा जी, अपने आप नाल गल्लां, नैक्सट नज़म है, यह भी बेकार चीज़ है, यह भी नरगसीयत पसंदी दी वैसे तो बेहतरीन मिसाल है, लेकिन यदा कोई फायदा नहीं है। यह भी इनफरादियत नरगसीयत पसंदी है, इनफरादी नरगसीयत पसंदी। नज़्म वेखो, सुननी कुड़िए रंगा दिए पुड़िए, मैं टुर जावांगा मुड़ के नहीं आवांगा, फिर पछताएंगी हस के बुलाएंगी रो के बुलाएंगी, फिर भी नहीं आवांगा उच्चे आसमान दा तारा बन जावांगा, दूर दूर रवांगा ते तैनू तड़पावांगा। यानी उन्हें घर बैठे ही एक कुड़ी बारे इमेजिन कर लिया है, तय कर लिया है कि वो मेरे बगैर नहीं रह सकती, लेकिन उन्होंने यह नहीं पता कि कुड़ी दा उहदे नाल कोई लैण देण भी है या नहीं। यानी वन साइडेड लव, इनू इनफरादी नरगसीयत पसंदी। लेकिन मजमुई इनफरादी मजमुई नरगसीयत पसंदी एक मौके ते नज़म, इंतहाई खूबसूरत नज़म, एडियां दर्दी अखां दे विच हंजू भरन ना देवां, बस चले ते इस जहान विच किसे नू मरण ना देवां। इत्थे उहनूं अपनी औकात पता लग गई है। पिछे जिहड़ा कह रहा सी ना, चाहवां जे ते बंद भी करदे आ मैं इह तमाशा दुनिया दा, फौरन अपनी औकात च वापस आ गया है ते कहिंदा है बस चले ते इस जहान विच किसे नू मरण ना दे। एडियां दर्दी, एडियां इतनी ज्यादा, यानी हर बंदा ही दुख दा दर्द दा गम दा शिकार है, हर अख विच आंसू ने, कहिंदा कदी मेरा बस चले, अगर मेरा बस चले ते मैं कदी किसे अख विच आंसू ना आण देवां और कदी किसे नू मरण ना देवां। लेकिन इंसान इन्ना बेबस है कि कुराने मजीद ने इंसान नू चैलेंजेस जड़े कीते ने कि तुसी कल्ला या रल के मक्खी दा एक पर बना के लै आओ, मच्छर दा एक पर बना के लै आओ, तो तुसी यकीनन नहीं कर सकते। और इसी तरह एक दूसरी जगह पे चैलेंज है इंसान दी बेबसी दा कि मक्खी अगर तुहाडे खाने विचों कोई शै लै जावे, यानी साडी चीज खाण वाली चीज ते बैठी है, ते इंसान इन्ना बेबस है कि उस हकीर मक्खी कोलों अपना वो खाना नहीं वापस लै सकदा। ते फिर इंसान एडे एडे दावे, चाहवां जे ते बंद भी करदे आ मैं तमाशा दुनिया दा, इहनूं नरगसीयत पसंदी कहिंदे ने। रोमानवीयत जी, रोमांटिसिज्म, सवेर वेले नज़म दा नां है। होली जिही चूड़ा छणकाया, चूंडी वढ के मैनू जगाया, मैं वेखां ते अख ना मिलावे, चोरी चोरी हसदी जावे। अगला जी, मुखड़ा फुल गुलाब दा ते चानण वर्गी अख, बदल चेत विसाख दा इस कुड़ी दा लख। सौण भादरों के बदल ने, बड़े गहरे बदल आते हैं और बरस के चले जाते हैं, लेकिन चेत और विसाख ऐसे बदल ने। चेतर पहला महीना होंदा है साढ़े देसी साल का। चेत और विसाख के ऐसे बदल होंदे ने कि सिर उत्ते आसमान नीले रंग का नजर आता है, बदलों की इन्नी बारीक वाइट लेयर होंगी है, वाइट बदल, लेकिन इन्नी बारीक लेयर होंगी कि उस नीला आसमान साफ नजर आ रहा होंदा है। उस नीले आसमान की बारीकी नाल उन्हें कुड़ी दे लक यानी वेस्ट नू तशबीह दिती है। हमदिया दे नातिया रंग बेशक ना लिखना जी है, क्योंकि पहले दो मजमू है, सफर दी रात और चार चुप चीजा, उहदे विच उन्हें हमद और नात नहीं लिखी, लेकिन साढ़े मॉडर्न शायर जड़े ने, जदीद शायर इन्हां उत्ते इल्जाम सी कि दैरिये होंदे ने, लादीन होंदे ने, खुदा नू नहीं मनते। फिर उन्हें अपना यह लेबल हटाने वास्ते तीसरे मजमूए विच हमद और नात लिखी सी, मैं विच नमूने वास्ते दे दित्ती है। तुसी चाहो तो इन्हूं इस अंदाज नाल डिस्कस भी कर सकते हो, कोई मसला नहीं। हमद दे मिसरे वेखो, बहुत उदास जदों मैं होवां सुख दा संदेसा आंदा, जिसले मैं बिल्कुल मायूस हो जाना उदास हो जाना वा, ते गैब वालों कितों मैनू आराम सुख सुकून दा पैगाम आंदा है। मुश्किलां विच जदों थक जावां कुछ गैब वालों हो जाता। बाज़ुकात बंदा होंदा है कि अपने चारों पासे हर मुमकिन कोशिश करके वेख लैंदा है, लेकिन कुछ नहीं होंदा, और फिर कोई ऐसी गैबी ताकत है जिहड़ी खुद ब खुद ही उहदा मसला हल कर देंदी है। जिधरों मैनूं खबर नहीं हुंदी उधरों हौसला आंदा, हनेरियां पछमां सामने फुटदी पूरबां वल्लों लाली। पूरब मशरक नूं कहिंदे ने, पछम मगरब नूं कहिंदे ने। हनेरी पछम यानी जिस वेले रात हो जाती है, सूरज गरूब हो जाता है, वो मुसलसल हमेशा नहीं होंदा, कुछ अरसे तो बाद पूरब वालों यानी मशरक वालों दोबारा सूरज तलू हो जाता है।
आस नहीं मेरी टुटण देंदा इस जहान दा वाली, मेरिया मददा करदी रहिंदी एक मखलूक ख्याली। ਉਹ ਉਸ ਮਖਲੂਕ ਨੂੰ ਗੋਡ ਖੁਦਾ ਅੱਲਾ ਦਾ ਨਾਮ ਨਾ ਵੀ ਦੇਵੇ ਤੇ ਇਹ ਜ਼ਰੂਰ ਮੰਨ ਗਿਆ ਹੋਵੇ ਕਿ ਕੋਈ ਐਸੀ ਸੁਪਰ ਪਾਵਰ, ਕੋਈ ਐਸੀ ਸ਼ਕਤੀ, ਕੋਈ ਐਸੀ ਤਾਕਤ ਹੈ ਜਿਹੜੀ ਮੇਰੀ, ਜਿਹੜੀ ਇਨਸਾਨਾਂ ਦੀ, ਜਿਹੜੀ ਆਪਣੀ ਤਖਲੀਕ ਦੀ, ਆਪਣੀ ਕ੍ਰੀਏਟਰਸ ਦੀ ਮਦਦ ਕਰਦੀ ਰਹਿੰਦੀ ਹੈ। ਨਾਤ ਵੇਖੋ ਜੀ ਖੂਬਸੂਰਤ ਕੈਸੇ ਹੋਣਗੇ, ਗਲੀ ਮਹੱਲੇ ਕਿਹੜੀ ਤਰ੍ਹਾਂ ਦੀਆਂ ਰਾਵਾਂ। ਨਬੀ ਪਾਕ ਸੱਲਮ ਦੀ ਯਾਦ ਵਿੱਚ ਸ਼ਾਇਰੀ, ਇਹਦਾ ਟਾਈਟਲ ਉਹਨੇ ਦਿੱਤਾ ਹੈ। ਮਦੀਨਾ ਪਾਕ ਦਾ ਜਾਂ ਨਬੀ ਪਾਕ ਸੱਲਮ ਜਿੱਥੇ ਰਹਿੰਦੇ ਸੀ ਉਸ ਦੌਰ, ਉਸ ਜਗ੍ਹਾ, ਉਸ ਵਕਤ ਦਾ ਜ਼ਿਕਰ ਕਰਦਾ ਹੋਇਆ ਲਿਖਦਾ ਹੈ, ਕੈਸੇ ਹੋਣਗੇ ਗਲੀ ਮਹੱਲੇ ਕਿਹੜੀ ਤਰ੍ਹਾਂ ਦੀਆਂ ਰਾਵਾਂ, ਅੰਦਰੋਂ ਘਰ ਕੈਸੇ ਹੋਣਗੇ, ਕੈਸੀਆਂ ਬਾਹਰਲੀਆਂ ਥਾਵਾਂ, ਕਿਵੇਂ ਮੈਂ ਉਹ ਤਸਵੀਰਾਂ ਖਿੱਚ ਕੇ ਦੁਨੀਆ ਕੋਲ ਲਿਆਵਾਂ, ਕਿਵੇਂ ਮੈਂ ਅੱਜ ਦੇ ਸ਼ਹਿਰਾਂ ਨੂੰ ਉਹ ਹੁਸਨ ਦੀ ਝਲਕ ਵਿਖਾਵਾਂ। ਸ਼ਹਿਰ ਮੁਬਾਰਕ ਉਹਨਾਂ ਦਿਨਾਂ ਦੇ ਸੋਹਣੀਆਂ ਧੁੱਪਾਂ ਛਾਵਾਂ, ਜਿਹਨਾਂ 'ਚ ਫਿਰਿਆ ਸ਼ਾਮ ਸਵੇਰੇ ਅਹਿਮਦ ਦਾ ਪਰਛਾਵਾਂ। 11ਵਾਂ ਪੁਆਇੰਟ ਜ਼ਰੂਰ ਲਿਖਣਾ ਹੈ ਜੀ, ਨਿੱਕੀਆਂ ਨਜ਼ਮਾਂ। ਥੋੜ੍ਹੇ ਲਫ਼ਜ਼ਾਂ ਵਿੱਚ ਮੁਖਤਸਰ ਗੱਲ ਕਰਨੀ ਵੱਡਾ ਫਨ ਸਮਝਿਆ ਜਾਂਦਾ ਹੈ। ਮੁਨੀਰ ਨਿਆਜ਼ੀ ਸਾਹਿਬ ਦੀਆਂ 3-4 ਨਜ਼ਮਾਂ ਐਸੀਆਂ ਨੇ ਜਿਹੜੀਆਂ ਬਿਲਕੁਲ ਮੁਖਤਸਰ ਨਹੀਂ। ਮਿਸਾਲਾਂ ਵੇਖੋ, ਯਾਨੀ ਇਹ ਨਜ਼ਮ ਵਕਤ ਤੋਂ ਅੱਗੇ ਲੰਘ ਜਾਣ ਦੀ, ਲੰਘਣ ਦੀ ਸਜ਼ਾ ਟਾਈਟਲ ਹੈ ਨਜ਼ਮ ਦਾ। ਇਹ ਨਜ਼ਮ ਨਹੀਂ ਹੈ, ਨਜ਼ਮ ਦਾ ਟਾਈਟਲ ਹੈ। ਤੇ ਨਜ਼ਮ ਕੀ ਹੈ? ਆਦਮੀ ਇਕੱਲਾ ਰਹਿ ਜਾਂਦਾ ਹੈ, ਜਿਹੜਾ ਬੰਦਾ ਵਕਤ ਦੇ ਨਾਲ ਨਹੀਂ ਚੱਲਦਾ, ਵਕਤ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਉਹ ਅਸਲ ਵਿੱਚ ਇਕੱਲਾ ਰਹਿ ਜਾਂਦਾ ਹੈ, ਯਾਨੀ ਪਿੱਛੇ ਰਹਿ ਜਾਂਦਾ ਹੈ। ਹੋਣੀ ਦਾ ਡਰ ਨਜ਼ਮ ਦਾ ਟਾਈਟਲ ਹੈ। ਸਫਰਾਂ ਵਿੱਚ ਪਰਛਾਵਿਆਂ ਵਾਂਗੂੰ ਪਿੱਛੇ ਪਿੱਛੇ ਰਹਿੰਦਾ ਹੈ, ਸਫਰਾਂ ਵਿੱਚ ਪਰਛਾਵੇਂ ਵਾਂਗੂੰ, ਸੋਰੀ ਪਰਛਾਵੇਂ ਸੋਰੀ ਹੋਣੀ ਦਾ ਡਰ, ਹੋਣੀ ਕਿਸਮਤ ਨੂੰ ਕਹਿੰਦੇ ਨੇ, ਤਕਦੀਰ ਨੂੰ ਕਹਿੰਦੇ ਨੇ, ਯਾਨੀ ਜੋ ਕੁਝ ਸਾਡੀ ਕਿਸਮਤ ਤਕਦੀਰ ਵਿੱਚ ਲਿਖਿਆ ਹੋਇਆ ਹੈ, ਉਹ ਹਰ ਵੇਲੇ ਸਾਡੇ ਪਿੱਛੇ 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 ਸਾਏ ਤਰ੍ਹਾਂ ਰਹਿੰਦਾ ਹੈ। ਇੱਕ ਹਕੀਕਤ ਨਜ਼ਮ ਦਾ ਨਾਂ ਹੈ, ਇਹ ਵੀ ਸੱਚੇ ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਹੈ, ਇਹ ਵੀ ਸੱਚੇ ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਹੈ। ਪਹਿਲੇ ਆਦਮ ਦੀ ਸੋਚ ਮੈਂ ਕੀ ਕਰਾਂ, ਮੈਂ ਕੀ ਕਰਾਂ ਨਜ਼ਮ ਹੈ, ਔਰ ਪਹਿਲੇ ਆਦਮ ਦੀ ਸੋਚ ਟਾਈਟਲ ਹੈ, ਲੇਕਿਨ ਬਹੁਤ ਵੱਡੀ ਨਜ਼ਮ ਹੈ। ਇਹਨੂੰ ਤੁਸੀਂ ਸਮਝਣ ਵਾਸਤੇ ਆਦਮ ਤੋਂ ਮੁਰਾਦ ਹਜ਼ਰਤ ਆਦਮ ਅਲੈਹ ਇਸਲਾਮ ਲੈ ਲਵੋ। ਹਜ਼ਰਤ ਆਦਮ ਅਲੈਹ ਇਸਲਾਮ ਨੂੰ ਜਿਸ ਵੇਲੇ ਦੁਨੀਆ ਉੱਤੇ ਭੇਜਿਆ ਗਿਆ ਤੇ ਉਹਨਾਂ ਦਾ ਇਹੋ ਹੀ ਸਵਾਲ ਸੀ, ਮੈਂ ਕੀ ਕਰਾਂ। ਯਾਨੀ ਤੁਸੀਂ ਜ਼ਰਾ ਇਮੈਜਿਨ ਕਰੋ ਉਹਨਾਂ ਨੂੰ ਕੀ ਚੈਲੇਂਜਸ ਹੋਏ ਹੋਣਗੇ, ਜਿਸ ਵੇਲੇ ਥੱਲੇ ਆਏ ਵੇਖਿਆ ਹੋਣਾ ਹੈ ਗਰਮੀ ਹੈ, ਸਰਦੀ ਹੈ, ਭੁੱਖੇ, ਪਿਆਸ ਹੈ, ਲਿਬਾਸ ਦੀ ਜ਼ਰੂਰਤ, ਰਿਹਾਇਸ਼ ਦੀ ਜ਼ਰੂਰਤ, ਕਿੰਨੇ ਕੁ ਚੈਲੇਂਜਸ, ਮੈਂ ਕੀ ਕਰਾਂ। ਜ਼ਬਾਨੋ ਬਿਆਨ ਮੁੱਕਦੀ ਗੱਲ, ਔਰ ਟਾਪਿਕ ਐਂਡ। ਅੱਲਾ ਹਾਫਿਜ਼।